जैसे भी देख रहे हो तुम मैं केपी सिंह टू द पॉइंट तुहाडा साहब का स्वागत करता। सुप्रीम कोर्ट ने एक चार मैंबरी कमेटी बना दी है, खेती कानून अंदोलन चल रहा है, चार मैंबरी कमेटी से सवाल खड़े हो गए हैं। पर इन सवालों के विचाले सुप्रीम कोर्ट ने कहा कि यह कमेटी किसी न किसी सिटे पर पहुंचेगी। एक कमेटी किस तरीके के फैसले ले सकती है, किमें फैसले ले सकती है, चार मैंबरी कमेटी में कौन कौन है, तुहाडी टीवी स्क्रीन पर उन्होंने चेहरे है आ देखते भी पे है। तो इस तों बाद इन्हां बारे जो जानकारी वह भी नाल ग्राफिकली चलती रहेगी। सवाल यह हैगा कि सुप्रीम कोर्ट के ऑर्डर नाल दिल्ली बॉर्डर पर कोई असर होगा। सवाल यह भी होगा कि यह कमेटी किसका पक्ष पूर्ति है। सवाल यह भी होगा इस कमेटी में जोड़े चार चेहरे है वो चार चेहरे कि फैसला करे। बहुत सारे सवाल है, इन सवालों से बहस करा के बड़ा सवाल ये पूछा कि सुप्रीम कोर्ट की कमेटी से सवाल क्यों। वड़ा सवाल जो इस डिबेट में असं पूछा, वड़ा सवाल असं यह पूछा कि खेती कानून से सुप्रीम कोर्ट ने चार मैंबरी कमेटी बना के किसका पक्ष पूरे। इस सवाल से बहस होगी। चार मैंबर ने कमेटी के प्रमोद जोशी, अनिल घरमत ने, अशोक गुलाटी ने, भविंदर सिंह मान है। उन्होंने चार तस्वीर भी तुम लगातार ग्राफिकली देखते रहोगे। पैनल साडा मौजूद हैगा, उन्होंने तारुफ करा रहा। पैनल भी चार मेहमाना का, राजीव गुदारा स्वराज इंडिया दे हरियाणा के इंचार्ज है, जय किसान अंदोलन जुड़े हुए हैं, जोगिंदर यादव नाल, कुलदीप सिंह धालीवाल भारतीय जनता पार्टी के बुलारे है, तो पंजाब प्रदेश जी बीजेपी का किसान मोर्चा उनके सूबा सकत्र ने, हरदीप सिंह किंगरा कांग्रेस के बुलारे है, तो हरदीप सिंह किंगरा प्रशासनिक अहद्या रहे हैं। तो हरदीप सिंह किंगरा जो इतने डिबेट में शामिल होंगे अक्सर कहें ही कमेटी बनेगी। प्रोफेसर मनजीत सिंह पोलिटिकल एनालिस्ट ने, तो खुद खेतीबाड़ी बारे चंगी तरह जानकारी रखते हैं, तो खेतीबाड़ी बारे पढ़ाई भी इन्होंने की हुई है। प्रोफेसर मनजीत सिंह सारे मेहनत बहुत स्वागत करते हैं, सत श्री अकाल जी सारे। सब तो पहला सवाल कुलदीप सिंह धालीवाल तुहानू करना चाहूँगा। कुलदीप सिंह धालीवाल तुहाडे ते सवाल बड़ा महत्वपूर्ण खड़ा हो रहा है कि यह कमेटी सरकारी है, सरकार का पक्ष पूरदी है, किसान जथेबंदियों ने सवाल खड़ा किया, जवाब दो कुलदीप सिंह धालीवाल। देखो मानयोग सुप्रीम कोर्ट ने जो भी आदेश दिता, जो भी कमेटी बनाई है, वो कमेटी का मैं ये गल कहूँगा कि साढ़े वालों तो हाथ जोड़ के सिर झुका के उसका स्वागत है। किसान जथेबंदियों को भी मानयोग सुप्रीम कोर्ट की गल मननी चाहिए है, पर उसके विच मैं एक गल जरूर रखनी चाहना भी जे अज असी मानयोग सुप्रीम कोर्ट की कमेटी के मूहे पेश होंगे हैं उस तो पहला 15 तरीक वाली बैठक भी आनी है, जिहड़ियां दो मंगा पहले ही मनिया जा चुकी हैं। मैं लगता भी जे कमेटी के अगे जावे तो वह जिहड़ियां दो मंगा की जिहड़ी मंग पूरी हो चुकी है वह कितने ना कितने शायद मेरे मैं औखा सवाल मेनू आंदा नहीं सर। किसान जथेबंदियों ने कमेटी की मांग की सुप्रीम कोर्ट तो मैनू नहीं ना पता जी पटीशन जेडे इन्हां ने जेडे बंदे ने पाई है वो तो उन्हें पता पटीशनर उन्हें मंगी के नहीं मंगी नहीं नहीं पर जेडी है भी इत्ते तालियों साहब ऑर्डर ते बहस कर सकते हैं कि ऑर्डर तो बाद अगे की होगा। माननीय सुप्रीम कोर्ट ते सवाल थोड़ी खड़ा कर सकते हैं, जो भी ऑर्डर आया उस ऑर्डर के मुताबिक अपने को राह की बचे है। अज आप देश खेती बाड़ी रास्ते की बचे है, रास्ते से गल करिए। धालीवाल साहब तुम सर सानू दस रहे हो कि सुप्रीम कोर्ट के फैसले से सवाल नहीं खड़े करने चाहिए। सरकारी कमेटी है, प्रेस कॉन्फ्रेंस करके डे देखो गल के पी जी ये हैगी है कि जो भी किसान जथेबंदियां ने फैसला लेना है वो फैसला हजे उन्होंने आपां नूं अग्गे दसना, उन्होंने आपदी मीटिंग करनी है, मीटिंग तो सर मीटिंग कर चुकी है, सर मीटिंग कर चुकी है, उन्होंने प्रेस कॉन्फ्रेंस हो चुकी है, वो कह रहे हैं कि सरकारी कमेटी है सर, कंटेंप्ट ऑफ कोर्ट पा दो उन्हां ते। नहीं देखो मैं ना हजे देख नहीं सकिया, इदू पहला मैं न्यूज 24 ते सी कि उन्होंने मीटिंग का फैसला की आया, उस गलों मैनू नहीं पता सर। मीटिंग का फैसला उही है सर, मीटिंग का फैसला उही है जिहड़ा कल उन्होंने दस दिता सीगा कि असी कमेटी में शामिल नहीं होवांगे, उही फैसला। अच्छा
हाँ चलो जे जे उन्होंने फैसला लिया तो ये जो भी प्रभाव होंगे तो उन्होंने देखने, चलो ठीक असि तो ठीक की कह ठीक सकते, ठीक अच्छा ठीक कहने ठीक मानयोग सुप्रीम कोर्ट जो फैसला किया, मैं तो ये गल आपका सुझाव रख रहा है कि जे हुण कमेटी दे विच जाण नालों आपां 15 तरीक वाल नूं आसवंद हो जाइए तो 15 तरीक ते शायद अपना हल ही निकल आवे, चलो ठीक है अपना तालीवाल साहब, सारा दा काम ही चलो छेड़ना। ठीक है तालीवाल साहब। अरजीब उदारा जी, सर पहले तो मैंने इस सवाल का जवाब दे दो, उस तो बाद मैं अगला सवाल करूंगा। सर सुप्रीम कोर्ट के फैसले से सवाल चुकना कंटेंप्ट ऑफ कोर्ट है, तालीवाल साहब कह रहे हैं। अरजीब उदारा साहब तुम खुद वकील हो सर, मैंने पहले समझा दो सर, फिर ही डिबेट अगे वधावा सर। सर किसान जथेबंदियां ने कल भी कह दिता सी ते मैं व्यक्तिगत कैपेसिटी दे विच भी कह रहा हाँ कि ये कमेटी जिहड़ी है इनू मनना कोई बाध्यता नहीं, जे किसी नू लगता है कि कंटेंप्ट ऑफ कोर्ट है तो कर लैन, धालीवाल साहब कर लैन, सुप्रीम कोर्ट कर लवे। जे सुप्रीम कोर्ट इस तरह के फैसले करता है, इस देश का लोकतंत्र, इस देश का संविधान ये इजाजत देता है कि लोग ओदी आलोचना करन, ओदा विरोध करन। दूजी गल, जदों पहले ही उन्होंने कहता असी कमेटी कोल पेश नहीं होना, असी जाके ये क्लोज दर क्लोज ये चर्चा नहीं करनी कि फायदा नुकसान की हैगा, असि रिपील की गल कर रहे हैं, तुसीं उहदी गल करो। तो पहला सरकार कोल कर चुके ने, सरकार दे जदों मंत्रियों कोल गल हो चुकी उत्थे आपदी गल रख चुके, रिपील वास्ते स्ट्रोंग आर्गूमेंट रख चुके ने, दलीलां दे चुके ने। हुण एक कमेटी उन्होंने चार लोगों की जिहड़े पहला ही इन्हां कानूनों के हक च लगातार बोलते ही नहीं रहे बल्कि कंपेन चलाते रहे ने, प्रचार करते रहे कि बहुत वधिया कानून ने, उन्होंने लोगों को जाके सुप्रीम कोर्ट कहिंदा तुसीं गल करो। मैनूं तां लगता है कि पहला जिथे किसान जथेबंदियां कहिंदियां सी असी इस कमेटी को पेश नहीं होना, हुण उन्होंने कहना चाहिए, जिम्मे किसी टाइम होया सी साइमन कमीशन गो बैक, ऐसे तरह जे कमेटी कितने भी जाके मीटिंग करती है तो उन्होंने कहना चाहिए कमेटी गो बैक, क्योंकि इस तरह की कमेटी जी एक तरफा हैगी। रादर तुम देखो सुप्रीम कोर्ट की असं उस सुप्रीम कोर्ट की उन्होंने गलों की इज्जत करिए, इजाजत इज्जत बख्शी उन्होंने, जिथे सुप्रीम कोर्ट को पता है कि चारे बंदे पक्ष ने एक, तो एक पक्ष को कह दिता कि तुम जमीनी हकीकत जान के लिया के थानू दस दौ। इन्ना गुदारा ही साहब, नहीं, तुम याद करो गुदारा केपी साहब, जी कल गुदारा तुषार साहब, मेहता इस सॉलिसिटर जनरल ने कहा सी हाँ असीं तुहानूं ना देंगे जी कल तक, अज उन्होंने ना दिते कि नहीं दिते, कि ये चार ना आए कितों, किदे चर्चा से नहीं आए सी, पी साइना दा चर्चा च आया, वो तक ते है नहीं, आ हाँ चार नवे ना आ गए। तो एक इस मिनट तरह दे जो गुदारा सुप्रीम साहब, कोर्ट गुदारा फैसले साहब, करता है ते लोगों नूं विरोध करन दा हक है, लोकी ओदा विरोध करन, ओदी आलोचना करन, ते मजबूत आलोचना करनी चाहीदी है ताकि साडा देश दा लोकतंत्र बच सके, न्यायिक व्यवस्था बच सके। ए सुप्रीम कोर्ट का फैसला मेरे हाथ में है पूरे पन्ने सारे, ये जिहड़े ये चार नाम दिते हुए है, 10 नंबर पन्ने के उत्ते चारे नाम दिते, इन्हां विचों एक पद्म श्री अवार्डी भी है, हालांकि इत्थे वो चीज़ मैनशन नहीं हैगी, एक पद्म श्री अवार्डी भी है। तो अरजीब उदारा जी, मेरा सवाल यह है सर, जिहड़ा सवाल तुसीं खड़ा कीता है, सर इन्हां चारा मैंबरां दे विचों कोई ये गल कह सकदा है कि असी इस कमेटी का हिस्सा नहीं रहना चाहते, जां इन्हां तों पुछ के ये कमेटी में शामिल किए गए होणगे? सर मैनू लगता है कि पुछ के ही किते गए होने, हाँ क्योंकि इस तरह सुप्रीम कोर्ट इन इथों तक जाया गया जाएगा कि जेडे एक पक्ष ने इस पूरे विवाद दे विच कानून चंगे या माड़े उन्होंने बिना पुछे बनाया हुआ, मैं लगता नहीं। जे इन्हां दे विचों चारों नूं ही कह देना चाहिए है कि असी कमेटी का हिस्सा नहीं बनते, जो नहीं कहिंदे तो उन्होंने व्यक्तिगत क्रेडिबिलिटी के भी सवाल खड़े होंगे ने। केपी जी मैं एक गल होर तुहानूं कहना चाहना, बस एक गल जोड़ना चाहना, जजमेंट दे पैरा अज दा जिहड़ा ऑर्डर है उहदे पैरा 8 दे विच कमेटी सुप्रीम कोर्ट ने लिखा है कि पहला जिहड़ी नैगोशिएशन हुईआं वो बहुत ज्यादा कुछ उधर सिट्टा निकलिया नहीं, इस करके असं एक कमेटी बना रहे हैं ताकि किसानों के विश्वास पैदा हो सके, ट्रस्ट में कॉन्फिडेंस पैदा हो सके, ते वो गलबात अगे तुर सके, कोई रिजल्ट निकल सकन। कि सुप्रीम कोर्ट को समझ नहीं आती कि जो तो किसानों ने पहला ही कहता कि असं अजी किसी कमेटी को पेश नहीं होना तो कॉन्फिडेंस से ट्रस्ट बनेगा कितों, सगों दूजी गल होएगी लोगों के मन के संदेह पैदा होएगा जो हो रहा है कि सरकार जो चाहती थी सुप्रीम कोर्ट वही कर जा रहे। कल भी लगता सी जो सुप्रीम अटोर्नी जनरल ने स्टे वास्ते या कमेटी वास्ते अपोज नहीं किया, सिंपल एक उत्ते उत्ते जज बयान देते कि नहीं जी ऐ नहीं होना चाहिए, ऐ नहीं होना चाहिए, स्टे नहीं होना चाहिए, उन्होंने कंटेस्ट जो नहीं किया सी, ये तो कितने ने कितने संदेह बहुत गहरा हो जाता है कि ठीक आखिर वो चाहते की ने, आखिर वो चाहते सी कि सारी जी अटैक करने अंदोलन के उत्ते इन्होंने फाड़न की कोशिश करनी है, इन्होंने खिलाफ माहौल बनाने की कोशिश करनी है, वो सुप्रीम कोर्ट के थ्रू करवा लैन, एक कोशिश सरकार कर रही है जिहड़ी किसान जथेबंदियां ते किसानां ने मिलके उन्हें नकारा कर दिता है, अरजीब उन्हें उदारा जी, खारिज कर दिता है। अरजीब उदारा जी, मैं पिछली डिबेट दे तुहानूं सवाल किया सीगा भी कि केंद्र सरकार सुप्रीम कोर्ट जरिए कोई राह लभदी पई है, उदों सर तुसीं मेरे सवाल नूं थोड़ा जिहा घुमाया सी, अज तुसीं स्पष्ट रूप विच किहा कि सुप्रीम कोर्ट जरिए कोई राह लभिया जा रहा सरकार वल्लों। एपी जी मैं उदो तो नहीं कह सी, जदों तक तो ऑर्डर नहीं आ जाता संदेह होंगे ने, जो ऑर्डर आ जाता है गल्लां सामने आ जांदियां ने उदों ज्यादा साफ दिसदा है, साफ कहना भी चाहिए।
चलो ठीक है, छोटा ब्रेक लूंगा, वापस आ रहे हैं तालीवाल साहब, वापस आ रहे हैं। सुप्रीम कोर्ट की कमेटी से सवाल किया, ये ऑर्डर है सारा, ये ऑर्डर पढ़ना चाहिए, ये ऑर्डर नूं पढ़ के तुहानूं बरीकियां समझ आउणगियां। पर जिहड़े चार शख्सियतां जिन्हां तस्वीरां तुसीं देख रहे हो लगातार, इन्हां चार शख्सियतां दा बहुत सारा तजर्बा हैगा, ते इन्हां तजर्बियां दे विचाले सुप्रीम कोर्ट नूं लग्या कि इह चार मैंबर कमेटी दे विच शामिल करने चाहीदे आ, पर बहुत सारे सवाल है इस कमेटी ते, वापस आ के फिर पुछूंगा। एक बार फिर थोड़ा स्वागत करते हैं, सुप्रीम कोर्ट की कमेटी का सवाल क्यों है, वड्डा सवाल असीं ये पूछ रहे हैं कि खेती कानून ते सुप्रीम कोर्ट ने चार मैंबरी कमेटी बना के किस दा पक्ष पूरिया। रसमजीत सिंह, मैं एक मिनट आ रहा थोड़े को, हरदीप सिंह किंगरा, भुपिंदर सिंह मानहरा जिक्र हो रहा वार बार, तुसीं उन्हां नूं बहुत चंगी तरह जानते हो, तो वो उन्होंने प्रधानमंत्री साहब को चिट्ठियां भी लिखिया हुई हैं, तुसीं देख लिया होनी सर, मेरे को पई है चिट्ठी। वो हरदीप सिंह किंगरा, कांग्रेस का टेक की है कल्ले मान साहब ते उस तो बाद पूरी कमेटी ते? देखो केपी, पहली गल तां इह है वी जदों भी सुप्रीम कोर्ट मान योग ने कोई कमेटी बनाई सी उहदे च किसान जथेबंदियां नूं भी कहना चाहीदा सी कि एक पैनल दिओ तुसीं नावां दा, ते सरकार नूं भी कहना चाहीदा सी कि तुसीं एक नावां दा पैनल दिओ। उहनां दोनां पैनलां दे विचों सुप्रीम कोर्ट नूं कमेटी जिहड़ी आ ओह बुलाउणी चाहीदी। किंगरा साहब, मैं थोड़ा जिहा सर तुहानूं करैक्ट कर देवां, किंगरा साहब, सर किसान जथेबंदियां ने ना तां उत्थे कोई पटीशन पाई सी, ना किसान जथेबंदियां ने कोई कमेटी दी मांग कीती सी, सर तुसीं किस बिना ते कह रहे हो किसान जथेबंदियां उत्थे लिख देंदियां? मैं मेरी गल पूरी करन दिओ, फिर इस कमेटी दा टर्म ऑफ रेफरेंस की है, की इह कमेटी बनाई गई है किसान जथेबंदियां नूं दसण वास्ते कि कानूनां दे की फायदे, की इह कमेटी बनाई गई है इन्हां कानूनां दे विच तब्दीलियां करन वास्ते, या इह कमेटी बनाई गई है एग्रीकल्चर सैक्टर नूं एज सच रिव्यू करन वास्ते कि एग्रीकल्चर सैक्टर जिहड़ा ओह भारत दा बहुत ही घाटेबंद दा किंगरा साहब, किंगरा साहब तुसीं सर सवाल नूं होर पासे लै गए, किंगरा साहब इदां तां ना करो ना प्लीज। मैं होर पासे ना ना सर, मैं तां सवाल बड़ा सधारण कीता तुहानूं किंगरा साहब, मैं सर तुहानूं सवाल कर रहा भुपिंदर सिंह मान बारे की कमेंट करना चाहोगे, ओह नामजद मैंबर रहे है। देखो मैं किसी इंडिविजुअल नूं इंस्टीट्यूशन तो उत्ते नहीं गिणदा, भुपिंदर सिंह मान हुरी इस कमेटी दे विच इक महज वोट हैगे ने, बाकी तीन वोटां इक पासे ने, कोई भी कमेटी अपनी रिकमेंडेशन सर कांग्रेस, एक मिनट किंगरा साहब, कांग्रेस सर कांग्रेस ये गल कहूगी कि भुपिंदर सिंह मान नूं इस कमेटी विच शामिल होना चाहिए कि नहीं होना चाहिए? बहुत साधारण सवाल है सर, मैं सौखा कर रहा सवाल। मैं इस कमेटी दे बारे ही पहला कुछ खदशा जाहिर करना चाहूंगा। मानयोग अदालत जिहड़ी है ओह बहुत ही उच्च अदालत है, भारत की सब तो उच्च अदालत है। सर तुसीं मान साहब ते कमेंट करन तो क्यों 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 घबरा रहे हो, किंगरा साहब मान साहब ते कमेंट करन तो क्यों घबरा रहे हो तुसीं? मैं मान साहब नूं कमेंट जिहड़ा मान साहब ते मैं तां ही करां, मैं व्यक्तिगत किसी कोई बंदा किसी संस्था तो वड्डा नहीं हुंदा गा, संस्था वड्डियां हुंदियां, संस्था जिउंदियां रहिंदियां, मैं किसी बंदे नूं इन्नी तवज्जो नहीं दिंदा कि उहनूं तुहाडे टीवी ते बैठ के उहदे व्यक्तिगत आलोचना ना करो, किंगरा साहब किन्ने आलोचना करो, मैं तो तुहानूं कह रहा भुपिंदर सिंह मान दी, एक मिनट मिनट सर, किंगरा साहब सर सुन लो, किंगरा साहब सर सुन लो, किंगरा साहब सर सुन लो, सर सुन लो सर, किंगरा साहब भुपिंदर सिंह मान की सपोर्ट कर दो सर, बहुत इंटैलीजेंट ने, उन्होंने भारतीय किसान यूनियन की स्थापना की, बहुत इंटैलीजेंट ने, तुम उन्होंने ना आलोचना करो सर, किन्ने आलोचना करो? नहीं नहीं, मैं आलोचना का मतलब गलत ले गए, मैं हाँ। किसी व्यक्ति विशेष के किरदार के उत्ते उसकी कंपीटेंसी के उत्ते उसकी पोजीशन के उत्ते कोई कमेंट नहीं करना चाहता। ठीक है सर, ठीक, हर व्यक्ति विशेष की अपनी अपनी आदतें होती हैं, हर व्यक्ति विशेष की अपनी अपनी कमेंट। चलो ठीक है, वापस आऊंगा किंगरा साहब, किंगरा साहब मैं वापस आऊंगा, किसी आइडियोलॉजी को ठीक ठीक है सर, उसी तरह भुपिंदर सिंह मान हुरी भी किसी आइडियोलॉजी को कमिटेड होंगे, ठीक ठीक है, इसमें बुरा की है? ठीक है सर, ठीक है किंगरा साहब, वापस आऊंगा। प्रसमजीत सिंह सर, किंगरा साहब कहते भी इंडिविजुअल से कमेंट करना ठीक नहीं है, प्रसमजीत सिंह मैं सर सवाल जो तुम्हें हूँ होर तरीके करदा, जो तो किसान जथेबंदियां सर यह सवाल किया जा रहा है कि यह किसी पोलीटल पार्टी संबंध रखते हैं, यह किसी पोलीटल पार्टी संबंध रखते, बीजेपी के लीडर सवाल करते रहे हैं, उसू सियासी जमा पना की कोशिश की गई कि सियासी लोग हैं पिछले जुड़े हुए हैं। प्रसमजीत सिंह जे इन बंदा जे चार मैंबर है कमेटी के, इन्हों भी यह सवाल खड़ा करा तो मैं लगता कि सियासत में एक हैंडल मिल जूगा इन्हां जथेबंदियां आपस में अलग करने के लिए। प्रसमजीत सिंह नहीं नहीं, इस तरह की कोई गल नहीं है, कि गल तुसी ते सवाल ठीक ही कर रहे हैं कि पहला सब तो ते मोदी जी की सरकार का भरोसा लोगों चो खासकर किसानों चो बड़े बुरे तरीके ना शेक होया, एक बड़ी बदकिस्मती वाली गल है।
ਜਦੋਂ ਡਾਇਲੋਗ ਕੋਈ ਵੀ ਹੁੰਦਾ ਇਹਦੇ ਚ ਜ਼ਰੂਰੀ ਹੁੰਦਾ ਕਿ ਜਿਹੜਾ ਤੁਹਾਡੇ ਆਪੋਨੈਂਟ ਬੈਠਾ ਆ ਜਾਣੀ ਜਿਹਦੇ ਨਾਲ ਤੁਸੀਂ ਡਾਇਲੋਗ ਕਰ ਰਹੇ ਆ ਉਹਦੇ ਤੇ ਤੁਹਾਨੂੰ ਮਿਨੀਮਲ ਭਰੋਸਾ ਹੋਵੇ। ਇਹ ਤੇ ਬਹੁਤ ਹੀ ਚੁੰਕਾ ਦੇਣ ਵਾਲੀ ਬਹੁਤ ਹੀ ਗੰਭੀਰ ਪ੍ਰਸਥਿਤੀ ਆ ਜਿੱਥੇ ਆਮ ਜਨਤਾ ਨੂੰ ਕਿਸਾਨਾਂ ਨੂੰ ਨੌਜਵਾਨਾਂ ਨੂੰ ਇਹ ਨਾ ਭਰੋਸਾ ਰਹੇ ਕਿ ਇਹ ਇਮਾਨਦਾਰ ਆ ਇਹ ਕੁਛ ਕਰਨਾ ਚਾਹੁੰਦੇ ਆ ਇਹ ਸਾਡੇ ਲਈ ਕਦੀ ਕੁਛ ਕਰਨਗੇ। ਇਹ ਖਤਰਾ ਇੱਕ। ਦੂਜਾ ਖਤਰਾ ਲੋਕਾਂ ਨੇ ਚਾਹੇ ਅਣਚਾਹੇ ਉਮੀਦਾਂ ਜ਼ਰੂਰ ਲਾਈਆਂ ਸੀਗੀਆਂ ਕਿਉਂਕਿ ਜਦੋਂ 25 ਦਿਨ ਪਹਿਲਾਂ ਮੀਟਿੰਗ ਹੋਈ ਤਾਂ ਉਦੋਂ ਵੀ ਇਹ ਗੱਲਾਂ ਕਹੀਆਂ ਸੀ ਆਹੀ ਗੱਲਾਂ ਕਹੀਆਂ ਸੀ ਨਾ ਕਿ ਸਸਪੈਂਡ ਕੀਤੇ ਜਾ ਸਕਦੇ ਆ ਕਾਨੂੰਨ ਜਿਹੜੇ ਔਰ ਇੱਕ ਕਮੇਟੀ ਬਣਾਉਣ ਦੀਆਂ ਜਾਂ ਦੂਜੀ ਥੋੜ੍ਹੀ ਜਿਹੀ ਮਾੜੀ ਜਿਹੀ ਗੱਲ ਇਹ ਵੀ ਕਹਿਤੀ ਸੀਗੀ ਕਿ ਅਸੀਂ ਕਿਸੇ ਨੂੰ ਇੱਥੋਂ ਉਠਾਵਾਂਗੇ ਨਹੀਂ। ਇਹ ਚੰਗੀ ਗੱਲ ਕਹੀ ਸੀ। ਉਦਣ ਵੀ ਲੋਕਾਂ ਨੇ ਕਿਸਾਨਾਂ ਨੇ ਵੀ ਕੋਰਟ ਦੀ ਤਾਰੀਫ ਕੀਤੀ ਸੀ ਪਰ ਹੁਣ ਜਿਹੜਾ ਇਹਨਾਂ ਨੇ ਕੀਤਾ ਹੁਣ ਉਮੀਦਾਂ ਇਹ ਸੀਗੀਆਂ ਕਿ 8 ਗੇੜਾਂ ਦੀ ਜਿਹੜੀਆਂ ਟਾਕਸ ਫੇਲ ਹੋਣ ਤੋਂ ਬਾਅਦ ਇਸ ਇੱਕ ਲੋਕਾਂ ਨੂੰ ਇੱਕ ਮਨ ਵਿੱਚ ਲੱਗਦਾ ਸੀ ਸਾਨੂੰ ਵੀ ਲੱਗਦਾ ਸੱਚੀ ਗੱਲ ਕਿ ਸ਼ਾਇਦ ਸਰਕਾਰ ਹੁਣ ਸਿੱਧਾ ਹਾਰ ਤੇ ਗਈ ਹੈ ਸਿੱਧੇ ਤੌਰ ਤੇ ਹਾਰ ਨਹੀਂ ਮੰਨਣਾ ਚਾਹੁੰਦੀ ਕਾਰਨਰ ਨਹੀਂ ਹੋਣਾ ਚਾਹੁੰਦੀ। ਹੁਣ ਉਹਨਾਂ ਨੇ ਆਹ ਪਾਇਆ ਇੱਕ ਤਰੀਕਾ ਲੱਭਿਆ ਆ ਕਿ ਉੱਥੇ ਉਹਨਾਂ ਦੇ ਕੰਨ 'ਚ ਫੂਕ ਮਾਰ ਕੇ ਤਿੰਨੇ ਤਿੰਨੇ ਜਿਹੜੇ ਕਾਨੂੰਨ ਆ ਉਹਨਾਂ ਨੂੰ ਰਿਪੀਲ ਕਰਵਾਉਣ ਦੀ ਕੋਸ਼ਿਸ਼ ਕਰੂਗੀ। ਇਹ ਸਾਨੂੰ ਉਮੀਦ ਸੀਗੀ ਪਰ ਜਿਸ ਢੰਗ ਨਾਲ ਅੱਜ ਉਹਨਾਂ ਨੇ ਸਾਰਾ ਵਰਤਾਰਾ ਤੇ ਉਹਨਾਂ ਦਾ ਆਰਡਰ ਤੇ ਜੋ ਕੁਛ ਉੱਥੇ ਅੰਦਰ ਡਿਸਕਸ਼ਨ ਚਰਚਾ ਹੋਈ ਉਹ ਅਸੀਂ ਸੁਣਿਆ ਬਹੁਤ ਹੀ ਅਫਸੋਸਨਾਕ ਤੇ ਬਹੁਤ ਹੀ ਇੱਕ ਨਿਰਾਸ਼ਾਜਨਕ ਸਾਰਾ ਮਾਹੌਲ ਬਣਿਆ। ਔਰ ਜਿਹੜੀ ਕਮੇਟੀ ਬਣਾਈ ਜਿਹੜਾ ਤੁਸੀਂ ਸਵਾਲ ਕੀਤਾ ਉਹ ਤੇ ਸਿਰੇ ਹੀ ਲਾਤੀ ਆ। ਅਸ਼ੋਕ ਗੁਲਾਟੀ ਬਾਰੇ ਕੀ ਕੌਣ ਨਹੀਂ ਜਾਣਦਾ ਰਾਗ ਦਰਬਾਰੀ ਆ ਉਹ ਸਰਕਾਰੀ ਜਿਹੜੀ ਗੱਲ ਆ ਜਿੰਨਾ ਲਿਬਰਲ ਏਜੰਡਾ ਆ ਇਕਨੋਮਿਕਸ ਦੇ ਵਿੱਚ ਉਹਦੇ ਅਪਰੂਵਰ ਹੈ ਉਹਨੂੰ ਇਹ ਅੱਗੇ ਪੁਸ਼ ਕਰਦੇ ਆ ਔਰ ਇਹੀ ਜਿਹੜੀ ਆ ਮੋਦੀ ਜੀ ਕਰ ਰਹੇ ਆ। ਹੋਰ ਮੋਦੀ ਜੀ ਕੀ ਕੋਈ ਨਵੀਂ ਗੱਲ ਉਹ ਕਾਰਪੋਰੇਟਾਈਜ਼ ਕਰਨਾ ਚਾਹੁੰਦੇ ਖੇਤੀ ਨੂੰ ਤੇ ਜਿਹੜੇ ਛੋਟੇ ਛੋਟੇ ਕਿਸਾਨ ਸਾਰੇ ਆ ਉਹਨਾਂ ਨੂੰ ਉੱਥੋਂ ਖਦੇੜਨਾ ਚਾਹੁੰਦੇ ਆ ਬੜੀ ਸਾਫ਼ ਗੱਲ। ਦੂਜੇ ਗੱਲ ਜਿਹੜੇ ਭੁਪਿੰਦਰ ਸਿੰਘ ਮਾਨ ਹੁਣੀ ਮੈਂ ਆਪਣੀ ਵੱਲੋਂ ਕੁਛ ਨਹੀਂ ਕਹਿੰਦਾ ਪਰ ਮੈਂ ਇੱਕ ਗੱਲ ਹੁਣੇ ਜੋ ਟੀਵੀ ਤੇ ਸੁਣ ਰਿਹਾ ਸੀ ਕਿਸਾਨ ਲੀਡਰ ਇੰਟਰਵਿਊ ਦੇ ਰਿਹਾ ਸੀ ਇੱਕ ਚੈਨਲ ਨੂੰ ਉਹ ਇਹ ਕਹਿ ਰਿਹਾ ਸੀ ਕਿ ਇਹਨੇ ਕਿਸਾਨ ਮੂਵਮੈਂਟ ਦੇ ਪਿੱਠ 'ਚ ਛੁਰਾ ਮਾਰ ਕੇ ਜਿਹੜੀ ਰਾਜ ਸਭਾ ਦੀ ਸੀਟ ਲਈ ਸੀ ਇਸ ਨੂੰ ਤੇ ਅਸੀਂ ਬਿਲਕੁਲ ਜਾਣੀ ਤੱਤੇ ਚਿਮਟੇ ਨਾਲ ਨਹੀਂ ਛੂਣਾ ਚਾਹੁੰਦੇ। ਲੈ ਆ ਆਇਆ ਕਮੇਟੀ ਤੁਹਾਡੀ ਨਹੀਂ ਪਰ ਸਮਰਜੀਤ ਸਿੰਘ ਮੈਂ ਇੱਕ ਸੌਖਾ ਸਵਾਲ ਕਰ ਲਾ ਸਰ ਤੁਹਾਨੂੰ ਇਸ ਕਮੇਟੀ ਨੂੰ ਜੇ ਅਸੀਂ ਇਸ ਤਰੀਕੇ ਨਾਲ ਦੇਖਦੇ ਹਾਂ ਕਿ ਇਹ ਕਮੇਟੀ ਦੇ ਵਿੱਚ ਪੋਲੀਟੀਕਲ ਅਲਾਇੰਸ ਹੋ ਗਿਆ ਇਹ ਕਮੇਟੀ ਨੂੰ ਜੇ ਚਾਰਾਂ ਮੈਂਬਰਾਂ ਨੂੰ ਦੇਖਿਆ ਜਾਵੇ ਪੋਲੀਟੀਕਲ ਅਲਾਇੰਸ ਵਾਲੀ ਕਮੇਟੀ ਲੱਗਦੀ ਪਈ ਤੁਹਾਨੂੰ ਜਾਂ ਐਗਰੀਕਲਚਰ ਐਕਸਪਰਟ ਜਾਂ ਐਗਰੀਕਲਚਰ ਦੇ ਲੀਡਰ ਉਹਨਾਂ ਦੀ ਕਮੇਟੀ ਲੱਗਦੀ ਪਈ ਹੈ ਤਾਂ ਸਮਝੀ ਸਰ। ਨਹੀਂ ਦੇਖੋ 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 ਮੈਂ ਉਸ ਕਿਸਮ ਦੀ ਜਿਹੜੀ ਪੋਲੀਟੀਕਲ ਪੂਛ ਕਿਹਦੀ ਕਿਹਦੀ ਕਿਹਨੂੰ ਕਿੱਥੇ ਲੱਗੀ ਮੈਂ ਉਸ ਦੇ ਵਿੱਚ ਕਿਸੇ ਨੂੰ ਸਿੱਧਾ ਸਿੱਧਾ ਔਖਾ ਵੀ ਹੁੰਦਾ ਆ ਕਹਿਣਾ ਪਰ ਇਹ ਗੱਲ ਤੇ ਅਸ਼ੋਕ ਗੁਲਾਟੀ ਦੇ ਤੇ ਆਰਟੀਕਲ ਲਗਾਤਾਰ ਇੰਡੀਅਨ ਐਕਸਪ੍ਰੈਸ ਚ ਆਉਂਦੇ ਆ ਮੈਂ ਪੜ੍ਹਦਾ ਆ ਕੀ ਲਿਖਦੇ ਆ ਮੈਂ ਤੇ ਪੜ੍ਹਨਾ ਵੀ ਛੱਡਿਆ ਹੋਇਆ ਕਿਉਂਕਿ ਸਾਨੂੰ ਪਤਾ ਉਹ ਕੀ ਲਿਖਦੇ ਆ ਜਿਹੜੇ ਇਕਨੋਮਿਕ ਐਕਸਪਰਟ ਜਿਨ੍ਹਾਂ ਨੇ ਸਾਰੀ ਇਨਫੋਰਮੇਸ਼ਨ ਜਿਹੜੀ ਉਮੀਦ ਕੀਤੀ ਆ ਸਾਡੇ ਆਨਰੇਬਲ ਜਸਟਿਸ ਨੇ ਕਿ ਇਹ ਸਾਨੂੰ ਹੁਣ ਅਸਲੀਅਤ ਥੱਲਿਓਂ ਲਿਆ ਕੇ ਦੇਣਗੇ ਉਹ ਉਹ ਹੀ ਲਿਆ ਕੇ ਦੇਣਗੇ ਜੋ ਮੋਦੀ ਜੀ ਇਹਨਾਂ ਨੂੰ ਦੇ ਰਹੇ ਆ। ਚਲੋ ਰਹੀ ਗੱਲ ਜਿਹੜੇ ਜਿਹੜੇ ਇਹ ਜਿਹੜੇ ਇਹਨਾਂ ਨੂੰ ਤੁਸੀਂ ਪਾਇਆ ਆ ਵਿੱਚ ਕਿਸਾਨਾਂ ਦੇ ਰਿਪ੍ਰੈਜ਼ੈਂਟੇਟਿਵ ਨੂੰ ਉਹ ਤੇ ਉੱਥੇ ਹੈ ਹੀ ਨਹੀਂ ਉਹ ਤੇ ਉੱਥੇ ਕਿਸੇ ਕਿਸਮ ਦੀ ਲੜਾਈ ਕਰੇ ਹੀ ਨਹੀਂ ਰਹੇ ਤੇ ਤੁਹਾਨੂੰ ਜੇ ਇਸ ਕਿਸਮ ਦਾ ਲੱਗਦਾ ਕਿ ਇਹਨਾਂ ਗੱਲਾਂ ਨੂੰ ਵਰਤ ਕੇ ਕਿਸਾਨਾਂ ਦੇ ਵਿੱਚ ਕੋਈ ਦਫੇੜ ਪੈਣਾ ਮੈਨੂੰ ਕੋਈ ਉਹਦੀ ਬਹੁਤੀ ਉਮੀਦ ਨਹੀਂ ਲੱਗਦੀ। ਚਲੋ ਠੀਕ ਹੈ ਧਾਲੀਵਾਲ ਸਾਹਿਬ ਸਰ ਇਹ ਤੇ ਚਾਰ ਪੈਨਲਿਸਟ ਤੁਸੀਂ ਬੈਠੇ ਹੋ ਤਿੰਨ ਪੈਨਲਿਸਟ ਨੇ ਸਰ ਸੁਪਰੀਮ ਕੋਰਟ ਦੀ ਕਮੇਟੀ ਤੇ ਸਵਾਲ ਚੁੱਕਤੇ ਆ ਸਰ ਇਹ ਤਿੰਨਾਂ ਤੇ ਕੰਟੈਂਪਟ ਆਫ ਕੋਰਟ ਬੰਦ ਹੈ ਤੇ ਕਿਸਾਨ ਜਥੇਬੰਦੀਆਂ ਤੋਂ ਵੀ ਬੰਦ ਹੈ ਧਾਲੀਵਾਲ ਸਾਹਿਬ? ਸਰ ਦੇਖੋ ਬਣਦਾ ਕਿ ਨਹੀਂ ਬਣਦਾ ਉਹ ਤਾਂ ਜਿਹੜੇ ਮਾਹਰ ਹੈ ਵਕਾਲਤ ਦੇ ਉਹ ਦੱਸ ਸਕਦੇ ਮੈਂ ਨਹੀਂ ਉੱਤੇ ਕੋਈ ਕਮੈਂਟ ਕਰਨਾ ਚਾਹੁੰਦਾ। ਸਰ ਤੁਸੀਂ ਪਹਿਲਾਂ ਕਮੈਂਟ ਕਰ ਰਹੇ ਸੀ ਹੁਣ ਤੁਸੀਂ ਸਰ ਕਮੈਂਟ ਤੋਂ ਹੀ ਭੱਜ ਗਏ। ਮੈਂ ਇਹ ਗੱਲ ਕਰਦਾ ਕਿ ਜੇ ਅਸੀਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਨੂੰ ਵੀ ਨਹੀਂ ਮੰਨਣਾ ਚਾਹੁੰਦੇ ਤਾਂ ਦੇਸ਼ ਨੂੰ ਅਰਾਜਕਤਾ ਵੱਲ ਧੱਕਣ ਵਾਲੇ ਕੌਣ ਲੋਕ ਹੈ ਜਿਹੜੇ ਕਿਸਾਨ ਦਾ ਮਖੌਟਾ ਪਾ ਕੇ ਉੱਥੇ ਬੈਠੇ ਆ ਜਿਨ੍ਹਾਂ ਨੇ ਮਖੌਟਾ ਦਾ ਕਿਸਾਨ ਦਾ ਉਹ ਰੱਖਿਆ ਨਾ ਉਹ ਸੁਪਰੀਮ ਕੋਰਟ ਦੀ ਗੱਲ ਮੰਨਦੇ ਆ ਨਾ ਉਹ ਕਿਸੇ ਪ੍ਰਧਾਨ ਮੰਤਰੀ ਦੀ ਨਾ ਉਹ ਕਿਸੇ ਮੰਤਰੀ ਦੀ ਗੱਲ ਮੰਨਦੇ ਆ ਤਾਂ ਉਹ ਕੌਣ ਲੋਕ ਹੈ ਜਿਹੜੇ ਦੇਸ਼ ਨੂੰ ਅਰਾਜਕਤਾ ਵੱਲ ਲੈ ਕੇ ਜਾ ਰਹੇ ਆ। ਸਾਨੂੰ ਇਹ ਵੀ ਦੇਖਣਾ ਪਊਗਾ ਜਿਹੜੇ ਹੱਲ ਦੀ ਗੱਲ ਨਹੀਂ ਕਰਦੇ ਹੱਲ ਕੀ ਆ ਉਹਨਾਂ ਕੋਲੇ ਕੋਈ ਵੀ ਕਿਤੇ ਵੀ ਉਹਨਾਂ ਨੇ ਹੱਲ ਦੀ ਗੱਲ ਕੀਤੀ ਹੈ ਚਲੋ ਠੀਕ ਜੇ ਹੱਲ ਦੀ ਗੱਲ ਕਰਨ ਠੀਕ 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 ਹੈ ਕਿੰਗਰ ਸਾਹਿਬ ਵਾਪਸ ਆ ਰਹੇ ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ। ਧਾਲੀਵਾਲ ਸਾਹਿਬ ਨੇ ਬਹੁਤ ਵੱਡਾ ਕਮੈਂਟ ਫਿਰ ਕੀਤਾ ਜਿਹੜਾ ਅਕਸਰ ਬੀਜੇਪੀ ਦੇ ਲੀਡਰ ਕਰਦੇ ਰਹੇ ਆ ਇਹ ਕਹਿੰਦੇ ਕਿਸਾਨ ਦਾ ਮਖੋਟਾ ਪਾ ਕੇ ਉੱਥੇ ਕੌਣ ਬੈਠਾ ਹੋਇਆ ਪਰ ਖੇਤੀਬਾੜੀ ਮੰਤਰੀ ਕਹਿੰਦੇ ਆ ਕਿ ਉਹ ਸ਼ਾਂਤੀਪੂਰਕ ਅੰਦੋਲਨ ਚਲਾਉਂਦੇ ਰਹੇ ਆ ਸੁਪਰੀਮ ਕੋਰਟ ਇਹ ਕਹਿ ਰਹੀ ਹੈ ਕਿ ਅੰਦੋਲਨ ਕਰਨਾ ਉਹਨਾਂ ਦਾ ਹੱਕ ਹੈ ਪਰ ਇਹ ਕਹਿ ਰਿਹਾ ਕਿਸਾਨ ਦਾ ਮਖੋਟਾ ਪਾ ਕੇ ਉੱਥੇ ਕੌਣ ਬੈਠਾ ਹੋਇਆ ਉੱਥੇ ਖਾਲਿਸਤਾਨ ਵਾਲੇ ਮੁੱਦੇ 'ਤੇ ਵੀ ਚਰਚਾ ਹੋਈ ਸੀ ਉਹ ਵੀ ਸਵਾਲ ਹੋਇਆ ਸੀ ਵਾਪਸ ਆ ਕੇ ਪੁੱਛੂੰਗਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਸੁਪਰੀਮ ਕੋਰਟ ਦੀ ਕਮੇਟੀ ਦਾ ਸਵਾਲ ਕਿਉਂ ਅਸੀਂ ਵੱਡਾ ਸਵਾਲ ਇੱਕ ਪੁੱਛ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ
खेती कानूनों से सुप्रीम कोर्ट ने चार मैंबरी कमेटी बना के किस का पक्ष पूरा। मैं आ रहा कैंगरा साहब आ रहा अर्जी गुदारा जी, सर एक सवाल का जवाब दे दो मैंने, जिहड़ा इन्होंने कहा धालीवाल साहब ने किसान का मखोटा पा के उत्थे कौन लोग बैठे है, ये मैंने वह जहाँ सवाल लगता सर जिहड़ा अंदर उत्थे भी पुछया गया, उस तो बाद उन्होंने पुछया कि तुसीं इहदा वक्खरा कोई लिख के दे सकते हो तो वह वक्खरा भी शायद लिख के दिता जा सकता है। अर्जी गुदारा जी सर ये मैंने सवाल इस सवाल का जवाब दो सर, खालिस्तान वाला किसान का मखोटा पा के उत्थे कौन बैठा है, माओवादी है, नक्सली है, चाइना पाकिस्तान स्पोंसर है, सर मैनू ओहो जी लाइन फिर लगती पई है। गुदारा साहब सर मैं धालीवाल साहब की गल नू मतलब सीरियसली नहीं लै रहा, मैं इस करके नहीं लै रहा, मैं लगता ना उन्होंने जजमेंट पढ़ी ना उन्होंने फैक्ट्स पता है, अचानक उन्होंने कोई सवाल का जवाब नहीं सुझा उन्होंने कुछ कहता, मैं ऐ लगता है बुरा ना मैंने धालीवाल साहब, मैं ऐ लगता है सुप्रीम कोर्ट ने पैरा 6 दे विच नोट किया है अज के फैसले के विच अज के ऑर्डर के विच laudably the farmers have so far carried on the agitation peacefully and without any untoward incident, ye unhone kya hai peaceful agitation hai farmers da, dusri gal supreme court de samne ki hega ki nahi, inni bar gal karke inhone kya tusi rajyan de adhikar khole ode rajyan de adhikar kho ke kanun banata is karke nu repeal kita jave, eh jehda kanun hai pura corporate nu support karn waste onu khatam kita jave, msp di khareed di guarantee ditti jave, eh da ta ek bill 2018 ਦੇ ਵਿੱਚ ਹੀ ਪਾਰਲੀਮੈਂਟ ਦੇ ਵਿੱਚ ਰਾਜੂ ਸ਼ੇਟੀ ਪਾਰਲੀਮੈਂਟੇਰੀਅਨ ਸੀ ਐਮਪੀ ਸੀ ਉਹਨਾਂ ਨੇ ਪੇਸ਼ ਕੀਤਾ ਸੀ, ਇਹ ਤੁਸੀਂ ਕਿਉਂ ਭੁੱਲ ਜਾਂਦੇ ਹੋ? ਦੂਜੀ ਗੱਲ ਤੁਸੀਂ ਕਹਿੰਦੇ ਹੋ ਜੇ ਸੁਪਰੀਮ ਕੋਰਟ ਨੂੰ ਨਹੀਂ ਮੰਨਣਾ ਤਾਂ ਫਿਰ ਕਿਹਨੂੰ ਮੰਨਣਾ ਹੈ? ਧਾਲੀਵਾਲ ਸਾਹਿਬ ਤੁਸੀਂ ਸੋਚ ਲਓ ਜਦੋਂ ਸੁਪਰੀਮ ਕੋਰਟ ਕਹਿੰਦੇ ਫਾਰਮਰ ਪੀਸਫੁਲ ਐਜੀਟੇਸ਼ਨ ਕਰ ਰਹੇ ਨੇ ਤੇ ਤੁਸੀਂ ਅਰਾਜਕਤਾ ਦੀ ਗੱਲ ਕਰਦੇ ਹੋ, ਜਦੋਂ ਕਿ ਅੱਜ ਜਦੋਂ ਆਰਡਰ ਪਾਸ ਕੀਤਾ ਉਸ ਤੋਂ ਪਹਿਲਾਂ ਫਾਰਮਰਸ ਕੱਲ ਕਹਿ ਚੁੱਕੇ ਸੀ ਕਿ ਅਸੀਂ ਕਮੇਟੀ ਨਹੀਂ ਮੰਨਾਂਗੇ, ਕਮੇਟੀ ਕੋਲ ਪੇਸ਼ ਨਹੀਂ ਹੋਵਾਂਗੇ, ਇਸ ਦੇਸ਼ ਦੇ ਕਿਸੇ ਸਿਟੀਜ਼ਨ ਦਾ ਅਧਿਕਾਰ ਹੈ, ਕੋਈ ਸੁਪਰੀਮ ਕੋਰਟ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਪ੍ਰੋਟੈਸਟ ਕਰਨ ਤੋਂ ਪਹਿਲਾਂ ਆ ਚਾਰ ਬੰਦੇ ਸੀ ਚੁਣਤੇ ਜਿਹੜੇ ਉਸ ਦੂਜੇ ਪੱਖ ਦੇ ਨੇ, ਇੱਕ ਪੱਖ ਦੇ ਵਿੱਚ ਖੜੇ ਨੇ, ਨਿਊਟਰਲ ਨਹੀਂ ਗੇ, ਉਹਨਾਂ ਕੋਲ ਜਾਓ, ਇਹ ਕਹਿ ਹੀ ਨਹੀਂ ਸਕਦਾ ਜੇ ਕਹਿੰਦਾ ਤਾਂ ਗਲਤ ਕਹਿੰਦਾ, ਇੱਕ ਗੱਲ। ਦੂਜੀ ਗੱਲ ਤੁਸੀਂ ਤਾਂ ਇਹ ਵੀ ਨਹੀਂ ਭੁੱਲਣਾ ਚਾਹੀਦਾ ਧਾਲੀਵਾਲ ਸਾਹਿਬ, ਤੁਹਾਨੂੰ ਤੁਹਾਡੀ ਹੀ ਪਾਰਟੀ ਭਾਰਤੀ ਜਨਤਾ ਪਾਰਟੀ ਹੋਇਆ ਜਿਹਨੇ ਦੇਸ਼ ਦੇ ਸੰਵਿਧਾਨ ਦੀ, ਦੇਸ਼ ਦੇ ਸੁਪਰੀਮ ਕੋਰਟ ਦੀ ਉਦੋਂ ਤੋਹੀਨ ਕੀਤੀ, ਉਦੋਂ ਉਹਨੂੰ ਤਾਰ ਤਾਰ ਕਰ ਦਿੱਤਾ ਸੀ, ਜਦੋਂ ਬਾਬਰੀ ਮਸਜਿਦ ਦੇ ਉੱਤੇ ਕੋਈ ਅਟੈਕ ਨਾ ਕਰਨ ਦੀ ਦਾਇਕ ਸੀ ਤੇ ਤੁਹਾਡੇ ਬੰਦਿਆਂ ਨੇ ਕੀਤਾ ਸੀ, ਇਸ ਕਰਕੇ ਤੁਸੀਂ ਤਾਂ ਇਸ ਦੇਸ਼ ਨੂੰ ਤਬਾਹ ਕਰਨ ਵਾਲੇ ਹੋ, ਤੁਹਾਨੂੰ ਤੇ ਇਹ ਗੱਲਾਂ ਨਹੀਂ ਕਰਨੀ ਚਾਹੀਦੀਆਂ, ਮੈਂ ਵਿਸ਼ੇ ਨੂੰ ਡਾਇਵਰਟ ਨਹੀਂ ਕਰਨਾ ਚਾਹੁੰਦਾ, ਇਸ ਕਰਕੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਜਿਹੜੀ ਫਰੇਮਵਰਕ ਦੀ ਗੱਲ ਹੈ ਉਹਦੇ ਵਿੱਚ ਗੱਲ ਕਰੋ, ਲੋਕਾਂ ਦਾ ਅਧਿਕਾਰ ਹੈ ਡੈਮੋਕ੍ਰੇਸੀ ਦੇ ਵਿੱਚ, ਸੁਪਰੀਮ ਕੋਰਟ ਦੇ ਫੈਸਲੇ ਤੋਂ ਸਹਿਮਤ ਨਾ ਹੋਣ ਤੋਂ ਉਹਦੀ ਆਲੋਚਨਾ ਕਰ ਸਕਣ। ਰਜੀਵ ਗੁਦਾਰਾ ਜੀ ਗੱਲ ਹੋਰ ਵੀ ਪੁੱਛਣਾ ਚਾਹੁੰਦਾ, ਰਜੀਵ ਗੁਦਾਰਾ ਜੀ ਭਾਰਤੀ ਜਨਤਾ ਪਾਰਟੀ ਐਸਓਐਲ ਦਾ ਸੁਪਰੀਮ ਕੋਰਟ ਦਾ ਫੈਸਲਾ ਹੈ ਤੇ ਪੰਜਾਬ ਦੀ ਅਸੈਂਬਲੀ ਚ ਪਾਸ ਹੋਇਆ ਪ੍ਰਸਤਾਵ ਕਿ ਅਸੀਂ ਇਹਨੂੰ ਨਹੀਂ ਮੰਨਾਂਗੇ, ਤੁਸੀਂ ਕਿਹੜੇ ਪਾਸੇ ਖੜੇ ਹੋ ਪੰਜਾਬ ਦੇ ਲੋਕਾਂ ਨੂੰ ਇਹ ਵੀ ਦੱਸ ਦਿਓ। ਅਰਜੀਵ ਗੁਦਾਰਾ ਜੀ, ਅਰਜੀਵ ਗੁਦਾਰਾ ਜੀ, ਅਰਜੀਵ ਗੁਦਾਰਾ ਜੀ ਸਰ ਮੈਂ ਸਵਾਲ ਕੀਤਾ ਸੀਗਾ ਜਿਹੜਾ ਖਾਲਸਾ ਸਪੋਰਟਰਾਂ ਵਾਲੀ ਉਹਨਾਂ ਨੇ ਗੱਲ ਕੀਤੀ ਅਟਾਰਨੀ ਜਨਰਲ ਨੇ ਉੱਥੇ ਸੁਪਰੀਮ ਕੋਰਟ ਦੇ ਵਿੱਚ, ਮੈਂ ਇਸ ਕਰਕੇ ਸਵਾਲ ਕਰ ਰਿਹਾ ਸੀਗਾ ਕਿ ਇੱਕ ਪਾਸੇ ਸਰਕਾਰ ਦੇ ਨੁਮਾਇੰਦੇ ਬਾਹਰ ਇਹ ਸਵਾਲ ਤੇ ਨਰਮ ਹੋ ਗਏ ਸੀ ਪਰ ਉੱਥੇ ਫਿਰ ਇਹ ਸਵਾਲ ਕੀਤਾ ਜਾ ਰਿਹਾ ਅਰਜੀਵ ਗੁਦਾਰਾ, ਮੈਂ ਤਾਂ ਇਸ ਕਰਕੇ ਤੁਹਾਨੂੰ ਸਵਾਲ ਕਰ ਰਿਹਾ। ਸਰ ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਦੇਣਾ, ਇੱਕ ਪਟੀਸ਼ਨਰ ਜਿਹੜੀ ਕੋਈ ਕਿਸਾਨ ਯੂਨੀਅਨ ਦੀ ਕੋਈ ਸੀਗੀ ਉਹਨਾਂ ਨੇ ਆਪਦੀ ਐਪਲੀਕੇਸ਼ਨ ਦੇ ਵਿੱਚ ਇਹ ਗੱਲ ਲਿਖੀ ਸੀ, ਉਹਦਾ ਜ਼ਿਕਰ ਆਉਣ ਤੋਂ ਬਾਅਦ ਸਾਲਵੇ ਨੇ ਕਿਹਾ, ਇੱਕ ਹੋਰ ਵਕੀਲ ਨੇ ਕਿਹਾ ਕਿ ਜੀ ਉੱਥੇ ਸਿੱਖ ਫੋਰ ਜਸਟਿਸ ਵੱਲੋਂ ਫੰਡਿੰਗ ਹੋ ਰਹੀ ਹੈ, ਜਿਹਨੇ ਪੁੱਛਿਆ ਕਿੱਥੇ ਸਾਨੂੰ ਦੱਸੋ, ਉਹਨਾਂ ਨੇ ਕਿਹਾ ਅਸੀਂ ਆਪਦੇ ਐਪਲੀਕੇਸ਼ਨ ਦੇ ਵਿੱਚ ਲਿਖਿਆ ਹੋਇਆ, ਪਰ ਜਿਹੜਾ ਲਿਖਿਆ ਸੀ ਉਹਨੂੰ ਹਲਫਨਾਮੇ ਰਾਹੀਂ ਨਹੀਂ ਕਿਹਾ ਗਿਆ ਸੀ, ਕਿਸੇ ਨੇ ਵੀ ਨਹੀਂ ਹਲਫਨਾਮਾ ਦਿੱਤਾ ਸੀ, ਜੱਜ ਨੇ ਕਿਹਾ ਕਿ ਤੁਸੀਂ ਹਲਫਨਾਮਾ ਦਾਇਰ ਕਰ ਦਿਓ, ਹਲੇ ਤਾਂ ਕੋਰਟ ਕੋਲ ਕੋਈ ਹਲਫਨਾਮਾ ਦੇ ਕੇ ਕਹਿਣ ਨੂੰ ਤਿਆਰ ਨਹੀਂ ਸਰਕਾਰ ਵੱਲੋਂ ਵੀ, ਇਹ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਮੈਂ ਇੱਕ ਹੋਰ ਕਹਿਣਾ ਚਾਹਨਾ ਕੇਪੀ ਜੀ, ਬਹੁਤ ਇੰਪੋਰਟੈਂਟ ਗੱਲ ਹੈ, ਇਹ ਕਦੇ ਕਹਿੰਦੇ ਨੇ ਮਾਓਵਾਦੀ ਨੇ, ਕਦੇ ਕਹਿੰਦੇ ਸਿੱਖ ਫੋਰ ਜਸਟਿਸ ਦਾ ਫੰਡਿੰਗ ਹੋ ਰਹੀ ਹੈ, ਜੇ ਤੁਹਾਨੂੰ ਇਹ ਲੱਗਦਾ ਹੈ ਤੇ ਉਹ ਬੈਂਡ ਆਰਗੇਨਾਈਜੇਸ਼ਨ ਨੇ, ਫਿਰ ਮੰਤਰੀ ਉਹਨਾਂ ਨਾਲ ਗੱਲ ਕਿਉਂ ਕਰਦੇ ਨੇ ਜਾਂ ਉਹਨਾਂ ਨੂੰ ਚਿੰਨਿਤ ਕਰਨ, ਇਹਦਾ ਮਤਲਬ ਜਿਹੜੀ ਲੀਡਰਸ਼ਿਪ ਹੈ ਸਰਕਾਰ ਮੰਨਦੀ ਹੈ ਕਿ ਉਹ ਕਿਸੇ ਬੈਂਡ ਆਰਗੇਨਾਈਜੇਸ਼ਨ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂਗਾ, ਨਾ ਹੀ ਉਹਨਾਂ ਦੀ ਕੋਈ ਫੰਡਿੰਗ ਹੋ ਰਹੀ ਹੈ, ਨਾ ਹੀ ਉਹਨਾਂ ਨੂੰ ਮਦਦ ਕੋਈ ਕਰ ਰਿਹਾ ਉਹਨਾਂ ਵਿੱਚੋਂ, ਜੇ ਕੋਈ ਤੁਹਾਡੇ ਆਰੋਪ ਹੈ ਤੇ ਤੁਸੀਂ ਗੱਲ ਕਿਹੜੇ ਮੂੰਹ ਨਾਲ ਕਰਦੇ ਹੋ, ਇਸ ਕਰਕੇ ਤੁਸੀਂ ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਸਰਕਾਰ ਜਿਹੜੇ ਤਰੀਕੇ ਅਪਣਾ ਰਹੀ ਹੈ ਕਿਸਾਨਾਂ ਨੂੰ ਬਦਨਾਮ ਕਰਨ ਦੀ, ਹੁਣ ਲੋਕ ਸਮਝ ਰਹੇ ਨੇ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਗੇ। ਠੀਕ ਠੀਕ ਹਾਂ, ਹਰਦੀਪ ਸਿੰਘ ਅੰਗਰਾ ਕੀ ਕਹਿਣਾ ਚਾਹ ਰਹੇ ਤੁਸੀਂ? ਮੈਂ ਕਹਿਣਾ ਚਾਹੁੰਦਾ ਸੀ ਕਿ ਭਾਰਤ ਦੇ ਵਿੱਚ ਮੇਰੇ ਅਮਿੱਤਰ ਇੱਕ ਤਾਂ ਮੇਰੇ ਜਿਹੜੇ ਧਾਲੀਵਾਲ ਸਾਹਿਬ ਹੈ ਬਹੁਤ ਸਿਆਣੇ ਆ, ਪਰ ਇਹਨਾਂ ਨੇ ਕੋਈ ਸਿਆਣੀ ਗੱਲ ਨਹੀਂ ਕੀਤੀ ਆ ਜਿਹੜੀ ਗੱਲ ਹੁਣ ਕੀਤੀ ਹੈ। ਦੇਖੋ ਅਟਾਰਨੀ ਜਨਰਲ ਜਿਹੜਾ ਉਹ ਇੱਕ ਲੀਗਲ ਐਡਵਾਈਜ਼ਰ ਵੀ ਹੈ ਤੇ ਸਰਕਾਰ ਦਾ ਪੱਖ ਵੀ ਰੱਖਦਾ ਹੈ। ਸਭ ਤੋਂ ਮੰਦਭਾਗੀ ਗੱਲ ਹੈ ਜਦੋਂ ਅਟਾਰਨੀ ਜਨਰਲ ਨੇ ਆਖਿਆ ਕਿ ਉੱਥੇ ਖਾਲਿਸਤਾਨੀ ਜਿਹੜੇ ਨੇ ਉਹ ਐਲੀਮੈਂਟ ਹੈਗੇ ਨੇ। ਤੁਸੀਂ ਮੈਨੂੰ ਇਹ ਆਂਧਰਾ ਪ੍ਰਦੇਸ਼ ਚ ਖਾਲਿਸਤਾਨ, ਹਰਿਆਣੇ ਚ ਖਾਲਿਸਤਾਨੀ ਐਲੀਮੈਂਟ ਹੈ, ਮਹਾਰਾਸ਼ਟਰ ਚ ਖਾਲਿਸਤਾਨੀ ਐਲੀਮੈਂਟ ਹੈ। ਜੇ ਮੈਂ ਅਟਾਰਨੀ ਜਨਰਲ ਨੂੰ ਤੁਹਾਡੇ ਚੈਨਲ ਦੇ ਥਰੂ ਪੁੱਛਣਾ ਚਾਹੁੰਦਾ ਕਿ ਜੇ 10 ਲੱਖ ਬੰਦਾ ਖਾਲਿਸਤਾਨੀ ਇਕੱਠਾ ਕਰ ਸਕਦੇ ਆ ਭਾਰਤ ਦੇ ਵਿੱਚ
ਤੇ ਫਿਰ ਖਾਲਿਸਤਾਨ ਭਾਰਤ ਦੀ ਅਖੰਡਤਾ ਨੂੰ ਬਹੁਤ ਵੱਡੀ ਥ੍ਰੈਟ ਹੈ, ਤਿਆਰ ਹੋ ਜਾਓ। ਇਹ ਸੋਚਣਾ ਚਾਹੀਦਾ ਸਰਕਾਰ ਨੂੰ ਕਿ ਇਹੋ ਜਿਹੀਆਂ ਗੱਲਾਂ ਅਟਾਰਨੀ ਜਨਰਲ ਦੇ ਮੂੰਹੋਂ ਜਿਹੜਾ ਉਹ ਠੀਕ ਨਹੀਂ ਲੱਗਦੀਆਂ। ਅਟਾਰਨੀ ਜਨਰਲ ਸ਼ੁੱਡ ਰਿਜ਼ਾਈਨ ਔਨ ਦਿਸ ਇਸ਼ੂ ਐਂਡ ਅਟਾਰਨੀ ਜਨਰਲ ਸ਼ੁੱਡ ਬੀ ਡਿਸਪੈਂਸ ਵਿਦ ਬਾਈ ਦੀ ਗਵਰਨਮੈਂਟ। ਹੋਰ ਕਿਸੇ ਨੂੰ ਲਾਉਣਾ ਚਾਹੀਦਾ, ਕਿਉਂਕਿ ਅਟਾਰਨੀ ਜਨਰਲ ਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ ਕਿ ਉੱਥੇ ਖਾਲਿਸਤਾਨੀ ਫੋਰਸਿਸ ਜਿਹੜੀਆਂ ਨੇ ਉਹ ਇਸ ਐਜੀਟੇਸ਼ਨ ਦੇ ਪਿੱਛੇ ਨੇ। ਇਸ ਐਜੀਟੇਸ਼ਨ ਦੇ ਪਿੱਛੇ ਕਿਸਾਨ ਨੇ, ਜਿਨ੍ਹਾਂ ਦੇ ਕੁਝ ਲੀਡਰ ਸਿੱਖ ਵੀ ਨੇ, ਔਰ ਹਰੇਕ ਸਿੱਖ ਖਾਲਿਸਤਾਨੀ ਨਹੀਂ ਹੁੰਦਾ। ਇਹ ਸੋਚਣਾ ਚਾਹੀਦਾ ਅਟਾਰਨੀ ਜਨਰਲ ਨੂੰ। ਇਹ ਬਹੁਤ ਮੰਦਭਾਗੀ ਸਟੇਟਮੈਂਟ ਦਿੱਤੀ ਹੈ ਸੁਪਰੀਮ ਕੋਰਟ ਦੇ ਵਿੱਚ ਅਟਾਰਨੀ ਜਨਰਲ ਨੇ। ਇਹਦੇ ਬਾਰੇ ਅਟਾਰਨੀ ਜਨਰਲ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹ ਰਿਕਾਰਡ ਬਣ ਗਿਆ ਭਾਰਤ ਦੀ ਸੰਸਕ੍ਰਿਤੀ ਦਾ, ਭਾਰਤ ਦੇ ਇਤਿਹਾਸ ਦਾ। ਭਾਰਤ ਦੇ ਅਟਾਰਨੀ ਜਨਰਲ ਨੇ ਕਿਹਾ ਕਿ ਇਸ ਐਜੀਟੇਸ਼ਨ ਨੂੰ ਖਾਲਿਸਤਾਨੀ ਚਲਾ ਰਹੇ ਹੈ, ਇਹ ਕਿਸਾਨ ਚਲਾ ਰਹੇ ਹੈ, ਉਹ ਸਿੱਖ ਨੇ ਕਈ ਉਹਨਾਂ ਦੇ ਵਿੱਚ, ਔਰ ਮੈਂ ਸਿੱਖ ਹਾਂ, ਮੈਂ ਖਾਲਿਸਤਾਨੀ ਨਹੀਂ, ਮੈਨੂੰ ਤੁਸੀਂ ਬ੍ਰੈਂਡ ਕਰ ਸਕਦੇ। ਇਸ ਕਰਕੇ ਇਸ ਅਟਾਰਨੀ ਜਨਰਲ ਨੂੰ ਇਹਦੇ ਬਾਰੇ ਮਾਫੀ ਮੰਗਣੀ ਚਾਹੀਦੀ। ਇਹ ਸਵਾਲ ਬੜਾ ਇੰਪੋਰਟੈਂਟ ਹੈ ਪ੍ਰਸਮਜੀਤ ਸਿੰਘ ਸਰ, ਇਸ ਸਵਾਲ ਨੂੰ ਐਡਰੈਸ ਕਿਵੇਂ ਕੀਤਾ ਜਾਵੇ? ਪ੍ਰਸਮਜੀਤ ਸਿੰਘ ਦੇਖੋ, ਬੜੀ ਸਾਫ਼ ਗੱਲ ਆ। ਪਹਿਲਾਂ ਆਪਾਂ ਉਹਦੇ ਪਿੱਛੇ ਦੇਖੋ ਕਿ ਇਹੋ ਜਿਹੇ ਸਵਾਲ ਉੱਠਦੇ ਕਿਉਂ ਆ। ਚੋਰ ਦੀ ਚੋਰ ਦੀ ਮਾਂ ਨੂੰ ਮਾਰੋ ਜਿਹੜੀ ਗੱਲ ਕਹਿੰਦੇ, ਉਹ ਜੜ ਫੜੋ। ਜੜ ਮੈਨੂੰ ਐਵੇਂ ਲੱਗਦਾ ਸਰਕਾਰ ਬਹੁਤ ਘਬਰਾਈ ਹੋਈ ਆ, ਉਹਨਾਂ ਨੂੰ ਬਿਲਕੁਲ ਇਹ ਅੰਦਾਜ਼ਾ ਨਹੀਂ ਸੀ ਕਿ ਕੋਰੋਨਾ ਦੇ ਅਕਾਲ ਦੇ ਦੌਰਾਨ ਐਡਾ ਵੱਡਾ ਤੂਫਾਨ ਖੜਾ ਹੋ ਜੂ। ਉਹਨਾਂ ਨੂੰ ਅਕਲ ਹੀ ਨਹੀਂ ਲੱਗੀ, ਹੁਣ ਉਹ ਫਸੇ ਫਿਰਦੇ ਆ, ਇਸ ਕਰਕੇ ਬੇਕਰਤੂਤੀਆਂ ਗੱਲਾਂ ਕਰ ਰਹੇ ਆ। ਇੱਕ ਪਾਸੇ ਤੇ ਉਹ ਆਪਣਾ ਬਹੁਤ ਦਬੰਗੀ ਦਾ ਜਾਣੀ ਦੱਸਣਾ ਚਾਹੁੰਦੇ ਆ, ਔਰ ਆਪਣੇ ਆਪ ਨੂੰ ਬਹੁਤ ਵੱਡੇ ਰਾਜ ਤੀਰ ਮਾਰ ਖਾਨ ਆਪਣੇ ਆਪ ਨੂੰ ਸਮਝਦੇ ਆ, ਜਿਹੜੇ ਸਾਡੇ ਇਸ ਵੇਲੇ ਰੂਲਿੰਗ ਰਾਜਨੀਤਿਕ ਲੋਕ ਆ, ਖਾਸ ਕਰਕੇ ਪ੍ਰਧਾਨ ਮੰਤਰੀ ਤੇ ਥੱਲੇ ਕੋਈ ਗੱਲ ਡਿੱਗਣ ਹੀ ਨਹੀਂ ਦਿੰਦੇ। ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ, ਹੱਥ ਪੈਰਾਂ ਦੀ ਪਈ ਹੋਈ ਆ ਕਿ ਕਰੀਏ ਤੇ ਕੀ ਕਰੀਏ, ਕਦੀ ਕੁਛ ਕਦੀ ਕੁਛ, ਕਿਹੜੀ ਗੱਲ ਆ ਉਹਨਾਂ ਨੇ ਨਹੀਂ ਕੀਤੀ? ਆਹ ਜਿਹੜੀ ਆ ਖਾਲਿਸਤਾਨ ਵਾਲੀ ਜਾਂ ਉੱਥੋਂ ਪੈਸੇ ਆਉਂਦੇ, ਪਹਿਲਾਂ ਵੀ ਗੱਲ ਕਰ ਚੁੱਕੇ ਆ, ਅੱਜ ਕੋਰਟ ਦੇ ਵਿੱਚ ਚਲੇ ਗਈ, ਕੱਲ ਗਰੇਵਾਲ ਸਾਹਿਬ ਉਹਨਾਂ ਦੇ ਕਹਿ ਰਹੇ ਸਰ। ਬਾਹਰ ਗੱਲ ਕਰਨੀ ਹੋਰ ਗੱਲ ਹੈ ਪ੍ਰਸਮਜੀਤ ਸਿੰਘ, ਬਾਹਰ ਗੱਲ ਕਰਨੀ ਹੋਰ ਗੱਲ ਹੈ ਸਰ, ਉਹ ਪੋਲੀਟੀਕਲ ਇਲਜ਼ਾਮ ਤਰਾਸ਼ੀਆਂ ਵੀ ਹੁੰਦੀਆਂ, ਪਰ ਅੰਦਰ ਸਰ ਇਹ ਸਟੇਟਮੈਂਟ ਹੋਣੀ ਇਹ ਬੜੀ ਇੰਪੋਰਟੈਂਟ ਹੈ ਪ੍ਰਸਮਜੀਤ ਸਿੰਘ ਸਰ। ਇਸ ਲਈ ਮੈਂ ਸਟੇਟਮੈਂਟ ਤੇ ਚਰਚਾ ਕਰ ਰਿਹਾ ਪ੍ਰਸਮਜੀਤ ਸਿੰਘ। ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ, ਇਹ ਔਨ ਰਿਕਾਰਡ ਹੁੰਦੀ ਆ, ਉੱਥੇ ਡਿਸਕਸ ਹੁੰਦੀ ਆ, ਔਰ ਸਾਰੀ ਜਗ੍ਹਾ ਦੇ ਵਿੱਚ ਇਹ ਗੱਲ ਗਈ ਹੈ, ਔਰ ਇਹ ਤਾਂ ਹੋਰ ਵੀ ਮੰਦਭਾਗੀ ਆ। ਪਰ ਇਹ ਇਹਨਾਂ ਗੱਲਾਂ ਨੂੰ ਮੈਨੂੰ ਇਸ ਕਰਕੇ ਲੱਗਦਾ ਕਿ ਚਲੋ ਅਫੀਸ਼ੀਅਲ ਰਿਕਾਰਡ ਦੇ ਵਿੱਚ ਤੇ ਗੱਲ ਰਹੂਗੀ, ਚਰਚਾ ਵੀ ਰਿਕਾਰਡ ਦੇ ਵਿੱਚ ਰਹੂਗੀ, ਪਰ ਦੂਜੀਆਂ ਗੱਲਾਂ ਵੀ ਜਿਹੜੀਆਂ ਲੋਕੀ ਅਫੀਸ਼ੀਅਲ ਨਾਨ ਅਫੀਸ਼ੀਅਲ ਨੂੰ ਨਹੀਂ ਦੇਖਦੇ। ਕੱਲ ਹੀ ਉਹਨਾਂ ਦੇ ਗਰੇਵਾਲ ਸਾਹਿਬ ਕਹਿ ਰਹੇ ਸੀ ਹਾਂ ਜੀ ਇਹ ਮਾਓਵਾਦੀ ਹੈ, ਟੀਵੀ ਦੇ ਉੱਤੇ ਕਹਿ ਰਹੇ ਸੀਗੇ, ਉੱਥੇ ਉਹਨਾਂ ਨੂੰ ਦੂਜੇ ਜਿਹੜੇ ਵਿਰੋਧੀ ਤੇ ਉਹਨਾਂ ਨੂੰ ਕਹਿ ਰਹੇ। ਇਹ ਰੋਜ਼ ਦਾ ਕਾ ਹੋ ਗਿਆ, ਹੁਣ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ। ਕਿਉਂ ਕਹੀਏ, ਮੈਂ ਇੰਨੀ ਗੱਲ ਦੱਸ ਦਿੰਦਾ ਤੁਹਾਨੂੰ, ਉਹ ਇਸ ਕਰਕੇ ਕਿ ਪੰਜਾਬ ਆਈਸੋਲੇਟ ਹੋ ਜਾਏ, ਇਹ ਸਿੱਖਾਂ ਦਾ ਮਾਮਲਾ ਬਣ ਜਾਏ, ਹਰਿਆਣਾ ਅਲੱਗ ਚੱਲ ਜਾਏ, ਹਰਿਆਣਾ ਉਹਨਾਂ ਦੇ ਕੰਟਰੋਲ ਤੋਂ ਬਾਹਰ ਜਾ ਰਿਹਾ, ਕੱਲ ਖੱਟੜ ਦੀ ਖਾਟ ਖੜੀ ਕਰ ਦਿੱਤੀ, ਯੂਪੀ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਟਿਕਾਇਆ ਤੇ ਜਾਂ ਹੋਰ ਲੋਕ ਵੀ ਆ ਰਹੇ, ਬਹੁਤ ਤਕੜਾ ਉੱਥੇ ਵੱਡਾ ਮਜ਼ਾਰਾ ਖੜਾ ਹੋ ਗਿਆ। ਇਸ ਕਰਕੇ ਉਹ ਇਸ ਨੂੰ ਤੋੜਨਾ ਚਾਹੁੰਦੇ, ਕਮਜ਼ੋਰ ਕਰਨਾ, ਜੋ ਬੀਜੇਪੀ ਦੀ ਬੜੀ ਤੈਅ। ਠੀਕ ਹੈ ਸਰ, ਇੱਕ ਛੋਟਾ ਬ੍ਰੇਕ ਲਊਂਗਾ ਸਰ, ਬ੍ਰੇਕ ਲਊਂਗਾ। ਠੀਕ ਹੈ, ਜਾਤਾਂ ਦੇ ਉੱਤੇ ਅਲੱਗ ਅਲੱਗ ਕਰੋ। ਠੀਕ ਹੈ, ਅੰਦੋਲਨ ਨੂੰ ਤੋੜਨ ਦੀ ਕੋਸ਼ਿਸ਼ ਹੈ ਪ੍ਰਸਮਜੀਤ ਸਿੰਘ ਕਰ ਰਹੇ ਆ। ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਤੇ ਹੋਰ ਸਵਾਲ ਹੋਣਗੇ ਜ਼ਰੂਰ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਸੁਪਰੀਮ ਕੋਰਟ ਦੀ ਕਮੇਟੀ ਦਾ ਸਵਾਲ ਕਿਉਂ ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਖੇਤੀ ਕਾਨੂੰਨ ਅਤੇ ਸੁਪਰੀਮ ਕੋਰਟ ਨੇ 4 ਮੈਂਬਰੀ ਕਮੇਟੀ ਬਣਾ ਕੇ ਕਿਸ ਦਾ ਪੱਖ ਪੂਰਿਆ। ਧਾਲੀਵਾਲ ਸਾਹਿਬ, ਬਹੁਤ ਛੋਟਾ ਜਿਹਾ ਤੁਹਾਡਾ ਕਮੈਂਟ ਚਾਹੀਦਾ ਮੈਨੂੰ ਕਿ ਕਿਸਾਨ ਅੰਦੋਲਨ ਦੇ ਵਿੱਚ ਖਾਲਿਸਤਾਨ ਐਲੀਮੈਂਟ ਹੈਗੇ ਆ, ਖਾਲਿਸਤਾਨ ਸਪੋਰਟਰ ਹੈਗੇ ਆ? ਦੇਖੋ, ਕਿਸਾਨ ਅੰਦੋਲਨ ਦੇ ਵਿੱਚ ਖਾਲਿਸਤਾਨ ਐਲੀਮੈਂਟ ਹੈਗੇ ਜਾਂ ਨਹੀਂ ਇਹ ਏਜੰਸੀਆਂ ਨੇ ਪਤਾ ਕਰਨਾ ਹੈ, ਪਰ ਮੈਂ ਇੱਕ ਕਮੈਂਟ ਤੁਹਾਨੂੰ ਦੱਸਦਾ। ਅੱਜ ਉਦੋਂ ਕਿਹਦਾ ਇੱਕ ਕਮੈਂਟ ਸਾਡੇ ਇਤਿਹਾਸਕਾਰ ਨੇ ਕਿਉਂ ਤੁਸੀਂ ਇੰਨਾ ਕਿਉਂ ਸਰ ਘਬਰਾ ਕੇ ਗਏ ਹੋ? ਮੈਂ ਸਰ ਸੌਖਾ ਸਵਾਲ ਕੀਤਾ, ਤੁਸੀਂ ਕੱਲ ਇਸੇ ਡਿਬੇਟ ਵਿੱਚ ਕਿਹਾ ਕਿ ਮੈਂ ਕਿਸੇ ਨੂੰ ਪਿਕਨਿਕ ਚਾਈਨਾ ਸਪੋਂਸਰ, ਪਾਕਿਸਤਾਨ ਸਪੋਂਸਰ ਜਾਂ ਇਹ ਮੈਂ ਨਹੀਂ ਕਹਿਣਾ ਚਾਹੁੰਦਾ ਗਾ। ਸਰ, ਅੱਜ ਰਿਕਾਰਡਡ ਸਟੇਟਮੈਂਟ ਹੈ ਸਰਕਾਰ ਦੇ ਵੱਲੋਂ, ਅਟਾਰਨੀ ਜਨਰਲ ਦੇ ਵੱਲੋਂ, ਕਿ ਕੁਲਦੀਪ ਸਿੰਘ ਧਾਲੀਵਾਲ ਉਸ ਸਟੇਟਮੈਂਟ ਨਾਲ ਸਹਿਮਤ ਨਹੀਂ? ਨਹੀਂ ਨਹੀਂ, ਦੇਖੋ, ਜਿਹੜੀ ਵੀ ਕੋਈ ਮਾਨਯੋਗ ਸੁਪਰੀਮ ਕੋਰਟ ਤੋਂ ਕੋਈ ਵੀ ਆਈ ਹੈਗੀ ਹੈ ਤਾਂ ਅਸੀਂ ਤਾਂ ਉਹਦੇ ਨਾਲ ਸਹਿਮਤ ਹੱਥ ਜੋੜ। ਸਰ, ਸੁਪਰੀਮ ਕੋਰਟ ਤੋਂ ਨਹੀਂ ਆਈ ਸਰ, ਸੁਪਰੀਮ ਕੋਰਟ ਤੋਂ ਨਹੀਂ ਆਈ ਸਰ, ਸੁਪਰੀਮ ਕੋਰਟ ਨੇ ਕੁਝ ਨਹੀਂ ਕਹਿ ਦੇ ਵਾਰ। ਪ੍ਰਸ਼ਨ ਕਰ ਰਿਹਾ ਵੀ ਉਹ ਕੌਣ ਨੇ,
अरजीतारा जी बहुत बहुत छोटा जिहा कमेंट दिओ मैनूं प्लीज़ सर 11 नंबर पॉइंट है सर 8वें पेज ते जिहड़ा ऑर्डर है उहदे विच सर मिस्टर एपी सिंह दा जिक्र है जिहड़े भारतीय किसान यूनियन भानू दे वल्लों पेश हो रहे हैं सर उन्हां दी स्टेटमेंट जिहड़ी बाहर आउंदी है नैगोशिएशन वाली ते होर सर मैं उहदे बारे समझना चाहुंदा वो स्टेटमेंट दे नाल ऐं लगदा है जिहड़ा साडा मेन स्ट्रीम मीडिया उस नूं इस तरीके नाल रीप्रजेंट कर रहा जां प्रजेंट कर रहा है कि किसान जथेबंदियां दे विच फुट भी पै सकदी है सर इहनूं मैं की समझा अर्जी उदारिया जी केपी जी मैं तुहानूं बस इक गल कह के तुहाडी गल दा जवाब देना अज दे ऑर्डर दे पैराग्राफ 6 दे विच इह वी लिखिआ है कि उत्थे कहा गया जिहड़े धारीवाल साहिब कहण तों डर गए पर इहनां दे उत्थे किसे वकील साहिब ने कहा कि जी कई बंदे ने जिहड़े फार्मर्स नहीं ते एजिटेशन दे विच आ गए ने ठीक है ते ओह इस एजिटेशन नाल सॉलिडैरिटी शो कर रहे ने पर उहदे विच अग्गे जिहड़ी गल कही गई इह जिहड़ा इक इंडियन किसान यूनियन सी उहनां दी एप्लीकेशन दे विच कहा गया सी दैट एन ऑर्गेनाइजेशन बाय नेम Six for Justice, which is banned for anti-India secessionist movement, is financing the agitation. This averment is supported by learned attorney general also. ये अज दे ऑर्डर दे विच दर्ज होया सर ठीक है किंगरा जी ने ठीक किया जिहड़ा अटॉर्नी जनरल इस तरह दी स्टेटमेंट देंदा है वो आपकी सरकार नूं ये भी कह देवे कि फिर गल क्यों कर रहे ने वो गल की है कि ਇਹ ਕਈ ਤਰ੍ਹਾਂ ਦੇ ਚਿਹਰੇ ਸਰਕਾਰ ਕਿਉਂ ਦਿਖਾ ਰਹੀ ਹੈ ਦੂਜੀ ਗੱਲ ਜਿਹੜਾ ਤੁਸੀਂ ਕਿਹਾ ਸਰ ਜਿਹੜਾ ਪੈਰਾ 11 ਦੀ ਗੱਲ ਤੁਸੀਂ ਕੀਤੀ ਇਹਦੇ ਸਾਰੇ ਮਾਮਲੇ ਦੇ ਦੋ ਤਿੰਨ ਇਸ਼ੂ ਨੇ ਉਹ ਏਪੀ ਸਿੰਘ ਜੀ ਨੇ ਕਿਹਾ ਕਿ ਜੀ ਮੈਂ ਪਰਸੂਏਡ ਕਰਾਂਗਾ ਕਿ ਉੱਥੇ ਔਰਤਾਂ ਤੇ ਬਜ਼ੁਰਗ ਲੋਕ ਤੇ ਬੱਚੇ ਨਾ ਰਹਿਣ ਕੱਲ ਵੀ ਸੁਪਰੀਮ ਕੋਰਟ ਨੇ ਕਿਹਾ ਕਿ ਜੀ ਵੁਮਨਸ ਆਰ ਕੈਪਟ ਦੇਅਰ ਲੋਕਾਂ ਨੇ ਬਹੁਤ ਗੰਭੀਰ ਸਵਾਲ ਚੁੱਕੇ ਨੇ ਸੁਪਰੀਮ ਕੋਰਟ ਦੀ ਪੂਰੀ ਸਮਝ ਦੇ ਉੱਤੇ ਅੱਜ ਜਿੱਥੇ ਫੈਮਿਨਿਜ਼ਮ ਦਾ ਅੰਦੋਲਨ ਇੰਨਾ ਤੇਜ਼ ਹੈ ਇੰਨਾ ਤੇਜ਼ ਵਿਚਾਰ ਹੈ ਉੱਥੇ ਬਰਾਬਰੀ ਦੇ ਉੱਤੇ ਪੂਰੇ ਵਿਚਾਰ ਨੂੰ ਤਾਰ ਤਾਰ ਕਰ ਦਿੱਤਾ ਸੁਪਰੀਮ ਕੋਰਟ ਨੇ ਕਹਿ ਕੇ ਉੱਥੇ ਔਰਤਾਂ ਜਿਹੜੀ ਔਰਤਾਂ ਦੀ ਏਜੰਸੀ ਪੁਰਸ਼ਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਉਹਨੇ ਜਦੋਂ ਕਿ ਇਸ ਅੰਦੋਲਨ ਦੇ ਵਿੱਚ ਕਿਸਾਨੀ ਦੇ ਵਿੱਚ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਬਹੁਤ ਵੱਡਾ ਸਹਿਯੋਗ ਹੈ ਤੇ ਉਸ ਪ੍ਰਮੁੱਖ ਦਾ ਆਪਣੇ ਆਪ ਆਪਣੇ ਹੋਂਦ ਦੇ ਨਾਲ ਇਸ ਅੰਦੋਲਨ ਦੇ ਨਾਲ ਹੈ ਇਸ ਤਰ੍ਹਾਂ ਦੀ ਗੱਲ ਸੁਪਰੀਮ ਕੋਰਟ ਜਦੋਂ ਕਰਦੀ ਹੈ ਤੇ ਏਪੀ ਸਿੰਘ ਕਰੇ ਚਾਹੇ ਸੁਪਰੀਮ ਕੋਰਟ ਕਰੇ ਸਾਰਿਆਂ ਨੂੰ ਇਸ ਗੱਲ ਤੇ ਸਵਾਲ ਕਰਨ ਦੀ ਲੋੜ ਹੈ ਲੋਕਾਂ ਨੇ ਲਿਖ ਕੇ ਬਹੁਤ ਸਾਰੇ ਅੰਦੋਲਨਾਂ ਨੇ ਲਿਖ ਕੇ ਬਹੁਤ ਸਾਰੇ ਵਰਗਾਂ ਨੇ ਲਿਖ ਕੇ ਸਵਾਲ ਚੁੱਕੇ ਨੇ ਸੁਪਰੀਮ ਕੋਰਟ ਦੇ ਉੱਤੇ ਜਿਹੜੇ ਇੱਕ ਇਸ ਜਿਹੜਾ ਇਸ਼ੂ ਹੈ ਇਹਦੇ ਨਾਲ ਨਾਲ ਉਹ ਵੀ ਰੈਲੇਵੈਂਟ ਇਸ਼ੂ ਹੈ ਇਸ ਕਰਕੇ ਜਿਹੜੇ ਏਪੀ ਸਿੰਘ ਨੇ ਕਿਹਾ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਆਪਦੇ ਜਥੇਬੰਦੀ ਤੋਂ ਪੁੱਛਿਆ ਹੋਵੇਗਾ ਜੇ ਪੁੱਛਿਆ ਹੋਵੇਗਾ ਤਾਂ ਉਹਨਾਂ ਦੀ ਜਥੇਬੰਦੀ ਦੱਸੇਗੀ ਤੇ ਉਹਨਾਂ ਨੇ ਕੋਰਟ ਦੇ ਵਿੱਚ ਜਿਵੇਂ ਕਿਹਾ ਉਹ ਬਾਹਰ ਆ ਕੇ ਦੂਜੀ ਤਰ੍ਹਾਂ ਕਹਿ ਰਹੇ ਸੀ ਕੋਰਟ ਦੇ ਵਿੱਚ ਤੇ ਇੱਥੇ ਲਿਖਿਆ ਇਹੀ ਗੱਲ ਕਿ ਮੈਂ ਪਰਸੂਏਡ ਕਰਾਂਗਾ ਬਾਹਰ ਆ ਕੇ ਮੈਂ ਵੀਡੀਓ ਸੁਣਿਆ ਉਹ ਕਹਿ ਰਹੇ ਸੀ ਜੀ ਮੈਂ ਉਹਨਾਂ ਨੂੰ ਜਾ ਕੇ ਸਮਝਾਵਾਂਗਾ ਅਸੀਂ ਕਵਾਂਗੇ ਕਿ ਔਰਤਾਂ ਤੇ ਬਜ਼ੁਰਗ ਚਲੇ ਜਾ ਠੀਕ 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 ਹੈ ਹਰਜੀਤ ਸਿੰਘ ਗਰਾਹਾਂ ਕੀ ਕਹਿਣਾ ਚਾਹ ਰਹੇ ਹੋ ਲਾਸਟ ਕਮੈਂਟ ਫਟਾਫਟ ਪਲੀਜ਼ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਜੇ ਕੋਈ ਗੱਲ ਹਰਜੀਤ ਗਰੇਵਾਲ ਕਰਦਾ ਹੈ ਕਿ ਉੱਥੇ ਖਾਲਿਸਤਾਨੀ ਐਲੀਮੈਂਟ ਹੈ ਜਾਂ ਪ੍ਰਗਿਆ ਠਾਕੁਰ ਕਹਿੰਦੀ ਹੈ ਕਿ ਇਹਨੂੰ ਹਿੰਦੂ ਰਾਸ਼ਟਰ ਬਣਾਓ ਜਾਂ ਕੋਈ ਸਵਾਮੀ ਕਹਿੰਦਾ ਹੈ ਕਿ ਇਹਨੂੰ ਹਿੰਦੂ ਰਾਸ਼ਟਰ ਬਣਾਓ ਤਾਂ ਅਸੀਂ ਉਹਨੂੰ ਇਗਨੋਰ ਕਰ ਸਕਦੇ ਹਾਂ ਚਲੋ ਠੀਕ ਪਰ ਜੇ ਭਾਰਤ ਦਾ ਅਟਾਰਨੀ ਜਨਰਲ ਭਾਰਤ ਦੀ ਉੱਚ ਨਿਆਲਿਆ ਦੇ ਵਿੱਚ ਖੜੇ ਹੋ ਕੇ ਇਨਸਟਰਕਸ਼ਨਾਂ ਸਰਕਾਰ ਦੀਆਂ ਜੇ ਉਹਨੂੰ ਸੀਗੀਆਂ ਇਹ ਨਾਰਮਲੀ ਇਨਸਟਰਕਸ਼ਨਾਂ ਜਾਂਦੀਆਂ ਹੁੰਦੀਆਂ ਅਸੀਂ ਦਿੰਦੇ ਰਹੇ ਹਾਂ ਜੇ ਇਨਸਟਰਕਸ਼ਨਾਂ ਸਰਕਾਰ ਦੀਆਂ ਗਈਆਂ ਕਿ ਇਹਦੇ 'ਚ ਖਾਲਿਸਤਾਨੀ ਐਲੀਮੈਂਟ ਹੈਗੇ ਆ ਤਾਂ ਫਿਰ ਅਟਾਰਨੀ ਜਨਰਲ ਨੂੰ ਆਪਦੀ ਨੌਲੇਜ ਬ੍ਰੈਕਅਪ ਕਰਨੀ ਚਾਹੀਦੀ ਹੈ ਠੀਕ ਹੈ ਆਂਧਰਾ ਦੇ ਵਿੱਚ ਕੋਈ ਖਾਲਿਸਤਾਨੀ ਠੀਕ ਹੈ ਸਰ ਠੀਕ ਹੈ ਰਿਪੀਟ ਹੋ ਰਹੀ ਸਟੇਟਮੈਂਟ ਸਰ ਕਿੰਗਰਾ ਸਾਹਿਬ ਪਲੀਜ਼ ਸਿੱਖਾਂ ਦਾ ਅੰਦੋਲਨ ਹੈ ਕਿੰਗਰਾ ਸਾਹਿਬ ਪਲੀਜ਼ ਅਗਲਾ ਸਵਾਲ ਲੈ ਲਓ ਸਰ ਕਿੰਗਰਾ ਸਾਹਿਬ ਛੱਡੋ ਸਰ ਇਸ ਨੂੰ ਛੱਡੋ ਸਰ ਇਹ ਡਿਬੇਟ ਪਟਕ ਜਾਂਦੀ ਹੈ ਨਾ ਚੀਜ਼ਾਂ ਨਾਲ ਪਰ ਰਿਪੀਟ ਕਰ ਦਿੱਤਾ ਕਿੰਗਰਾ ਸਾਹਿਬ ਇੱਕ ਮਿੰਟ ਨੂੰ ਪੁੱਛੋ ਠੀਕ ਹੈ ਸਰ ਇਹ ਤੁਹਾਡਾ ਆਰਗੂਮੈਂਟ ਆ ਚੁੱਕਿਆ ਸਰ ਆ ਚੁੱਕਿਆ ਤੁਹਾਡਾ ਆਰਗੂਮੈਂਟ ਆਪਾਂ ਰਿਪੀਟ ਚੀਜ਼ਾਂ ਨਹੀਂ ਚਲਾਉਂਦੇ ਨਾ ਸਰ ਆਪਾਂ ਤਾਂ ਫਰੈਸ਼ ਚੀਜ਼ਾਂ ਚਲਾਉਂਦੇ ਆ ਹਰਜੀਤ ਸਿੰਘ ਗਰਾ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਕੋਰਟ ਦਾ ਰਸਤਾ ਅਖਤਿਆਰ ਕਰੂਗੀ ਫੈਡਰਲ ਸਟਰਕਚਰ ਦੇ ਮਾਮਲੇ ਜਾਂ ਨਹੀਂ ਤੁਸੀਂ ਇਹ ਜਵਾਬ ਦਿਓ ਦੇਖੋ ਫੈਡਰਲ ਸਟਰਕਚਰ ਕੋਰਟ ਦਾ ਰਸਤਾ ਕੀ ਹੈ ਦੱਸੋ ਤੁਸੀਂ ਸਰ ਸੰਘੀ ਢਾਂਚੇ ਦੇ ਉੱਤੇ ਸਰ ਖੇਤੀ ਕਾਨੂੰਨ ਸੰਘੀ ਢਾਂਚੇ ਤੇ ਹਮਲਾ ਹੈ ਜਾਂ ਨਹੀਂ ਦੇਖੋ ਖੇਤੀ ਕਾਨੂੰਨ ਜਿਹੜੇ ਨੇ ਉਹ ਸੰਘੀ ਢਾਂਚੇ ਤੇ ਹਮਲਾ ਨਹੀਂ ਖੰਡ ਸੰਘੀ ਉਹਦੇ ਕੋਲੇ ਪਾਵਰ ਹੀ ਨਹੀਂ ਸਰ ਤੁਸੀਂ ਸਰ ਤੁਹਾਡੀ ਸਰਕਾਰ ਸੁਪਰੀਮ ਕੋਰਟ ਜਾ ਰਹੀ ਹੈ ਜਾਂ ਨਹੀਂ ਸੁਪਰੀਮ ਕੋਰਟ ਨੂੰ ਇਹ ਕਾਨੂੰਨ ਰੱਦ ਕਰਨੇ ਚਾਹੀਦੇ ਕਿੰਗਰਾ ਸਾਹਿਬ ਸਾਡੇ ਕੋਲੇ ਪਾਵਰ ਹੈ ਕਿੰਗਰਾ ਸਾਹਿਬ ਸੁਪਰੀਮ ਕੋਰਟ ਦਾ ਇੱਕ ਮਿੰਟ ਕਿੰਗਰਾ ਸਾਹਿਬ ਸਰ ਸੁਣ ਲਿਆ ਕਰੋ ਸਰ ਕੋਰਟ ਦੇ ਨਾਲੇ ਕਾਨੂੰਨ ਬਣੇ ਹੈ ਸਰ ਕਿੰਗਰਾ ਸਾਹਿਬ ਸਰ ਸੁਣ ਲਿਆ ਕਰੋ ਸਰ ਕਿੰਗਰਾ ਸਾਹਿਬ ਤੁਸੀਂ ਸਰਕਾਰ ਤੁਹਾਡੀ ਸੁਪਰੀਮ ਕੋਰਟ ਜਾ ਰਹੀ ਹੈ ਸਰ ਇਸ ਮੁੱਦੇ ਤੇ ਯਾਰ ਸਰਕਾਰ ਸੁਪਰੀਮ ਕੋਰਟ ਤੇ ਐਸ ਮੌਕੇ ਜਾਣਾ ਕੋਈ ਚੰਗੀ ਗੱਲ ਹੈ ਚਲੋ ਠੀਕ ਹੈ ਜੀ ਵੱਡੀ ਐਜੀਟੇਸ਼ਨ ਨੂੰ ਤੁਸੀਂ ਇੱਕ ਪਾਸੇ ਇਹਨੂੰ ਫਿਲਡ ਕਰੋਗੇ ਤੁਸੀਂ ਤੁਹਾਡੀ ਸਟੇਟਮੈਂਟ ਆ ਗਈ
ਤੁਹਾਡੀ ਸਟੇਟਮੈਂਟ ਸੁਪਰੀਮ ਕੋਰਟ ਦੇਖੋ ਸੁਪਰੀਮ ਕੋਰਟ ਉਸ ਕਾਨੂੰਨ ਨੂੰ ਰੱਦ ਕਰ ਸਕਦੀ ਹੈ ਜਿਹੜਾ ਕਾਨੂੰਨ ਸੰਵਿਧਾਨ ਦੇ ਉਲਟ ਬਣਿਆ ਹੋਵੇ ਚਲੋ ਠੀਕ ਠੀਕ ਹੈ ਸਰ ਇਹ ਕਾਨੂੰਨ ਸੰਵਿਧਾਨ ਦੇ ਉਲਟ ਬਣੇ ਆ ਠੀਕ ਹੈ ਸਰ ਕਿਉਂਕਿ ਕੇਂਦਰ ਸਰਕਾਰ ਕੋਲ ਇਹਦੇ ਅਖਤਿਆਰ ਨਹੀਂ ਠੀਕ ਠੀਕ ਹੈ ਸਰ ਪ੍ਰਸਮਜੀਤ ਸਿੰਘ ਇਹਨਾਂ ਨੂੰ ਬਿਲਕੁਲ ਰੱਦ ਕਰ ਸਕਦੀ ਸੀ ਪ੍ਰਸਮਜੀਤ ਸਿੰਘ ਸਰ ਸਰਕਾਰ ਦਾ ਇਸ ਮੌਕੇ ਸੁਪਰੀਮ ਕੋਰਟ ਵਿੱਚ ਜਾਣਾ ਚੰਗੀ ਗੱਲ ਨਹੀਂ ਹੈਗੀ ਕਿੰਗਰਾ ਸਾਹਿਬ ਇਹ ਗੱਲ ਕਹਿ ਰਹੇ ਆ ਸਰ ਸੰਗੀ ਢਾਂਚੇ ਇੱਕ ਮਿੰਟ ਸਰ ਪਲੀਜ਼ ਸਰ ਕਿੰਗਰਾ ਸਾਹਿਬ ਤੁਹਾਡੀ ਸਟੇਟਮੈਂਟ ਆ ਗਈ ਸਰ ਇੱਕ ਮਿੰਟ ਕਿੰਗਰਾ ਸਾਹਿਬ ਤੁਹਾਡੀ ਸਟੇਟਮੈਂਟ ਆ ਗਈ ਸਰ ਆ ਮੈਨੂੰ ਅੱਗੋਂ ਵੀ ਸਵਾਲ ਕਰ ਲੈਣ ਦਿਓ ਪ੍ਰਸਮਜੀਤ ਸਿੰਘ ਸਵਾਲ ਇਹ ਹੈਗਾ ਕਿ ਕੀ ਸਰਕਾਰ ਨੂੰ ਸੰਗੀ ਢਾਂਚੇ ਵਾਲਾ ਸਵਾਲ ਲੈ ਕੇ ਸੁਪਰੀਮ ਕੋਰਟ ਵਿੱਚ ਜਾਣਾ ਚਾਹੀਦਾ ਇੱਕ ਨੰਬਰ ਸਵਾਲ ਦੂਜਾ ਸਵਾਲ ਇਹ ਹੈ ਸਰ ਕਿਸਾਨ ਜਥੇਬੰਦੀਆਂ ਦਾ ਇਸ ਅੰਦੋਲਨ ਦੇ ਵਿੱਚ ਜਾਂ ਇਸ ਸਾਰੀ ਮੁਹਿੰਮ ਦੇ ਵਿੱਚ ਜੇ ਸੂਬਾ ਸਰਕਾਰ ਜਾਂਦੀ ਹੈ ਉਸ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਗਾ ਦੋ ਸਵਾਲ ਤੀਜਾ ਸਵਾਲ ਸਰ ਇਹ ਹੈ ਪ੍ਰਸਮਜੀਤ ਸਿੰਘ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਵਾਰ ਵਾਰ ਇਹ ਬਾਕੀ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਪੁੱਛ ਰਹੀਆਂ ਕਿ ਤੁਸੀਂ ਤਾਂ ਕਹਿੰਦੇ ਸੁਪਰੀਮ ਕੋਰਟ ਜਾਣਾ ਤੁਸੀਂ ਜਾਂਦੇ ਕਿਉਂ ਨਹੀਂ ਪਏ ਇਹ ਰਾਜਨੀਤੀ ਤਾਂ ਨਹੀਂ ਕਰਦੀਆਂ ਪਈਆਂ ਦੂਜੀਆਂ ਪਾਰਟੀਆਂ ਪ੍ਰਸਮਜੀਤ ਸਿੰਘ ਦੇਖੋ ਸਰਕਾਰ ਜਿਹੜੀ ਆ ਉਹ ਕਿਸੇ ਪਾਰਟੀ ਦੀ ਨਹੀਂ ਹੁੰਦੀ ਉਹ ਤੇ ਇੱਕ ਕਨਸਟੀਟਿਊਸ਼ਨਲ ਗਵਰਨੈਂਸ ਦੀ ਅਧਿਕਾਰੀ ਹੁੰਦੀ ਆ ਇਸ ਕਰਕੇ ਉਸ ਨੂੰ ਉਹਦੇ ਲਈ ਤੇ ਸਾਰੇ ਜਿਹੜੀ ਜਿਸ ਤਰ੍ਹਾਂ ਹੁਣ ਪੰਜਾਬ ਦੀ ਗਵਰਨਮੈਂਟ ਹੈ ਤੇ ਸਾਰੇ ਪੰਜਾਬੀਆਂ ਦੀ ਗਵਰਨਮੈਂਟ ਆ ਬੜੀ ਕਾਮਨ ਸੈਂਸ ਦੀ ਗੱਲ ਹੈ ਇਸ ਲਈ ਸਰਕਾਰ ਵੱਲੋਂ ਇਸ ਗੱਲ ਨੂੰ ਚੁਣੌਤੀ ਦੇਣੀ ਮੈਨੂੰ ਤੇ ਲੱਗਦਾ ਨਹੀਂ ਕਮਜ਼ੋਰ ਕਰਦੀ ਹੈ ਤੇ ਸਗੋਂ ਸਟਰੋਂਗ ਕਰੂਗੀ ਯੂਨੀਅਨਾਂ ਨੂੰ ਜੇ ਉਹ ਕੋਰਟ ਵਿੱਚ ਜਾਂਦੀ ਆ ਤੇ ਉਹ ਕਿਸੇ ਪਾਰਟੀ ਵੱਲੋਂ ਨਹੀਂ ਜਾ ਰਹੇ ਜਾਂ ਕਿਸੇ ਯੂਨੀਅਨ ਵੱਲੋਂ ਨਹੀਂ ਜਾ ਰਹੇ ਜੇ ਉਹ ਕਿਸੇ ਹੋਰ ਨੇ ਉੱਠ ਕੇ ਸੁਪਰੀਮ ਕੋਰਟ 'ਚ ਚਲਾ ਗਿਆ ਤੇ ਉਹ ਕਿਸਾਨਾਂ ਨੂੰ ਉਹਦਾ ਤੇ ਕੀ ਮਤਲਬ ਹੈ ਕੋਈ ਮਤਲਬ ਨਹੀਂ ਹੈਗਾ ਬਸ ਕਿਸਾਨ ਆਪਣੀ ਐਜੀਟੇਸ਼ਨ ਲੜ ਰਿਹਾ ਉਹ ਆਪਣੀ ਸ਼ਕਤੀ ਦੇ ਉੱਤੇ ਭਰੋਸੇ ਨਾਲ ਲੜ ਰਹੇ ਆ ਤੇ ਇਸ ਲਈ ਮੈਨੂੰ ਲੱਗਦਾ ਕੇਪੀ ਸਿੰਘ ਜਿਹੜੀ ਤੁਹਾਡੀਆਂ ਪਹਿਲੀਆਂ ਦੋਵੇਂ ਗੱਲਾਂ ਕਿ ਉਹਦਾ ਕੋਈ ਨੁਕਸਾਨ ਹੋਵੇ ਤੇ ਨਹੀਂ ਹੋਊਗਾ ਮੈਨੂੰ ਨਹੀਂ ਲੱਗਦਾ ਕੋਈ ਨੁਕਸਾਨ ਹੋਊਗਾ ਔਰ ਇਹਨਾਂ ਨੂੰ ਜਾਣਾ ਚਾਹੀਦਾ ਇਸ ਗੱਲ ਦੀ ਕਿ ਸੂਬਿਆਂ ਦੇ ਵੱਧ ਅਧਿਕਾਰਾਂ ਦਾ ਮਾਮਲਾ ਹੈਗਾ ਜਿਵੇਂ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ ਜਾਂ ਹੋਰ ਪਾਰਟੀਆਂ ਵੀ ਕਈ ਮੰਗ ਕਰ ਰਹੀਆਂ ਆ ਜਿਹੜੀਆਂ ਖਾਸ ਕਰ ਜਿਨ੍ਹਾਂ ਦੇ ਕਿਹਾ ਜਾਂਦਾ ਕਿ ਆਵਾਮਪੰਥੀ ਪਾਰਟੀਆਂ ਤੇ ਇਹ ਸਾਡੀ ਆਪਣੀ ਸਰਕਾਰ ਨੂੰ ਕਿਉਂਕਿ ਸੂਬਿਆਂ ਦੇ ਅਧਿਕਾਰਾਂ ਦਾ ਮਾਮਲਾ ਇਹਨਾਂ ਨੂੰ ਜ਼ਰੂਰ ਸੁਪਰੀਮ ਕੋਰਟ ਜਾਣ ਉੱਤੇ ਰਾਸ਼ਟਰਪਤੀ ਨੂੰ ਲਿਖ ਕੇ ਦੇਣ ਸਾਰੀ ਜਗ੍ਹਾ ਇਹਨਾਂ ਨੂੰ ਹਾਲ ਦਵਾਈ ਜਿੱਥੇ ਮਚਾਉਣੀ ਆ ਮਚਾਉਣੀ ਚਾਹੀਦੀ ਹੈ ਇੱਕ ਗੱਲ ਜਿਹੜੀ ਦੂਸਰੀ ਔਰਤਾਂ ਵਾਲੀ ਗੱਲ ਸੀਗੀ ਇਹ ਦੇਖੋ ਕਿੰਨੀਆਂ ਪਰਸੈਪਸ਼ਨਾਂ ਦਾ ਫਰਕ ਆ ਪਿਛਲੀ ਵਾਰੀ ਇਸੇ ਕੋਰਟ ਨੇ ਤੁਹਾਨੂੰ ਪਤਾ ਕਿ ਔਰਤਾਂ ਤੇ ਬੱਚਿਆਂ ਨੂੰ ਜਾਣ ਲਈ ਕਿਹਾ ਸੀ ਔਰ ਸਾਨੂੰ ਡਰ ਲੱਗਣ ਲੱਗ ਗਿਆ ਕਿ ਕਿਤੇ ਉੱਥੇ ਕਟਾਪਾ ਤੇ ਨਹੀਂ ਚਾੜਨਾ ਚਾਹੁੰਦੇ ਕਿ ਤਾਂ ਕਿ ਗੱਲ ਬਹੁਤ ਨਾ ਵਧੇ ਤੇ ਔਰਤਾਂ ਤੋਂ ਬੱਚਿਆਂ ਨੂੰ ਉੱਥੇ ਜਾਣ ਅੱਜ ਪਤਾ ਲੱਗਾ ਕੋਰਟ ਦੇ ਮੂੰਹੋਂ ਇਹ ਨਿਕਲਿਆ ਕਿ ਇੱਥੇ ਮੌਤਾਂ ਬਹੁਤ ਹੋ ਰਹੀਆਂ ਤੇ ਸਰਕਾਰ ਦੀ ਬਦਨਾਮੀ ਬਹੁਤ ਹੋ ਰਹੀ ਹੈ ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਕਿ ਬਜ਼ੁਰਗ ਔਰਤਾਂ ਦੇ ਬੱਚੇ ਉੱਥੋਂ ਚਲੇ ਜਾਣ ਇਹ ਤੇ ਸਰਕਾਰ ਦੇ ਢੰਡੋਰ 'ਚ ਹੀ ਬਣੀ ਹੋਈ ਹੈ ਸਰਕਾਰ ਇਹ ਕੋਈ ਉੱਥੇ ਇਹ ਥੋੜੀ ਬਣੀ ਹੋਈ ਹੈ ਕਿ ਕਿਸਾਨਾਂ ਨੂੰ ਇਨਸਾਫ਼ ਕਿਵੇਂ ਦੇਣਾ ਹਾਂਜੀ ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਆਪਣੇ ਕੋਲ ਵਕਤ ਨਹੀਂ ਹਰਦੀਪ ਸਿੰਘ ਕਿੰਗਰਾ ਤੁਹਾਡਾ ਬਹੁਤ ਧੰਨਵਾਦ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਸੀਗੇ ਹੁਣ ਨਹੀਂ ਹੈਗੇ ਹੁਣ ਕਿਤੇ ਹੋਰ ਚਰਚਾ ਵਿੱਚ ਜਾਣਾ ਉਹ ਬੀਜੇਪੀ ਦੇ ਬੁਲਾਰੇ ਨੇ ਤੁਹਾਡਾ ਵੀ ਬਹੁਤ ਧੰਨਵਾਦ ਧਾਲੀਵਾਲ ਸਾਹਿਬ ਰਜੀਵ ਗੁਜ਼ਾਰਾ ਜੀ ਤੁਹਾਡਾ ਵੀ ਬਹੁਤ ਧੰਨਵਾਦ ਸੁਪਰੀਮ ਕੋਰਟ ਨੇ ਕਮੇਟੀ ਬਣਾਈ 4 ਮੈਂਬਰੀ ਕਮੇਟੀ ਇਹ 4 ਮੈਂਬਰੀ ਕਮੇਟੀ ਅੱਗੇ ਕੀ ਕਰੇਗੀ ਕਿਸ ਤਰੀਕੇ ਨਾਲ ਕੰਮ ਕਰੇਗੀ ਇਹਦੇ ਬਾਰੇ ਹੋਰ ਜੋ ਚੀਜ਼ਾਂ ਸਾਰੀਆਂ ਸਾਫ਼ ਹੋ ਜਾਣਗੀਆਂ ਉਹ ਸਾਰਾ ਕੁਝ ਤੁਹਾਡੇ ਅੱਗੇ ਰੱਖਿਆ ਜਾਵੇਗਾ ਪਰ ਅੱਜ ਸੁਪਰੀਮ ਕੋਰਟ ਦੀ ਬਣਾਈ ਇਸ ਕਮੇਟੀ 'ਤੇ ਸਵਾਲ ਹੈ ਅਤੇ ਇਹ ਸਵਾਲ ਕਿਉਂ ਹੈ ਇਹ ਤੁਹਾਨੂੰ ਇਸ ਚਰਚਾ ਵਿੱਚ ਸਮਝ ਆ ਗਿਆ ਹੋਵੇਗਾ ਇਹ ਸਵਾਲ ਕਿਉਂ ਕੀਤੇ ਜਾ ਰਹੇ ਕਿਉਂਕਿ ਉਹਨਾਂ ਦੇ ਲਗਾਤਾਰ ਆਰਟੀਕਲ ਆ ਜਿਹੜੇ ਜਾਂ ਹੋਰ ਚਿੱਠੀਆਂ ਉਹ ਖੇਤੀਬਾੜੀ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਇਹ ਸਭ ਕੁਝ ਸਾਡੇ ਸਾਹਮਣੇ ਡਾਕੂਮੈਂਟਡ ਹੈ ਪਰ ਜੇ ਤੁਸੀਂ ਕਿਸੇ ਵੀ ਨਤੀਜੇ 'ਤੇ ਪਹੁੰਚਣਾ ਤਾਂ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਉਹ ਤੁਹਾਨੂੰ ਜ਼ਰੂਰ ਪੜ੍ਹਨਾ ਚਾਹੀਦਾ ਇਹਦਾ ਜਿਹੜਾ ਇਕੱਲਾ ਪੁਆਇੰਟ ਹੈ ਉਹ ਸਮਝਣ ਵਾਲਾ ਜੇ ਤੁਸੀਂ ਇਹਨਾਂ ਪੁਆਇੰਟਸ ਨੂੰ ਸਮਝੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਕਿਸਾਨ ਅੰਦੋਲਨ ਅੱਜ ਕਿੱਥੇ ਖੜਾ ਕੇਂਦਰ ਸਰਕਾਰ ਕਿੱਥੇ ਖੜੀ ਹੈ ਸੁਪਰੀਮ ਕੋਰਟ ਦੀ ਇਹ ਕਮੇਟੀ ਕਿੱਥੇ ਖੜੀ ਹੈ ਬਹੁਤ ਧੰਨਵਾਦ